ਜਿਹੜੀ ਸੰਨ 1947 'ਚ ਆਜ਼ਾਦੀ ਮਿਲੀ ਸੀ ਨਾ ਜੀ, ਉਸ ਤੋਂ ਬਾਅਦ ਜੇ ਗੁਲਾਮੀ ਕਿਸੇ ਨੇ ਦੇਖੀ ਹੈ ਤਾਂ ਲੰਮੀ ਦੇ ਲੋਕਾਂ ਨੇ ਦੇਖੀ ਹੈ, 10 ਸਾਲ ਦੇਖੀ ਹੈ। ਇਹ ਪਿੰਡ ਸਾਰੇ 5-5, 10-10 ਪਿੰਡ ਕਰਕੇ ਠੇਕੇ 'ਤੇ ਦੇ ਤੇ, ਬਸ ਉਹ ਬੰਦੇ ਸਾਂਭਦੇ ਸੀਗੇ ਔਰ ਉਹੀ ਚਲਾਉਂਦੇ ਸੀ। ਲੋਕ ਵੀ ਉਹਨਾਂ ਕੋਲ ਜਾਂਦੇ ਸੀ, ਨਾ ਕਿ ਬਾਦਲ ਸਾਹਿਬ ਦੇ ਕੋਲ ਜਾਂਦੇ ਸੀ ਜਾਂ ਉਹਨਾਂ ਦੇ ਕੋਲ ਸਿਸਟਮ ਬਣਾਇਆ ਸੀ ਐਸਾ। ਤੁਹਾਨੂੰ ਨਹੀਂ ਲੱਗਦਾ ਭਗਵੰਤ ਮਾਨ ਬਹੁਤ ਵੱਡਾ ਚਿਹਰਾ ਬਣ ਗਏ ਨੇ, ਇੱਕ ਬ੍ਰਾਂਡ ਤੁਸੀਂ ਗੱਲ ਕਰਦੇ ਹੋ, ਕੇਜਰੀਵਾਲ ਦੀ ਬ੍ਰਾਂਡ ਹੀ ਬਣ ਚੁੱਕੇ? ਇਹ ਬੇਸਿਕਲੀ ਮਾਰਕੀਟਿੰਗ ਗੇਮਿਕਸ ਨੇ ਜੀ। ਜੇ ਉਹਨਾਂ ਨੇ 21 ਲੱਖ ਕਹਿਤਾ, ਉਹ ਜੇ ਉਦੋਂ ਵੱਧ ਕਹਿ ਦਿੰਦੇ ਤਾਂ ਤੁਹਾਡੇ ਕੋਲ ਕਿਹੜਾ ਕੋਈ ਸਬੂਤ ਸੀਗਾ ਵੀ ਕਿੰਨਾ ਹੈ? ਤੁਹਾਨੂੰ ਲੱਗਦਾ ਨਹੀਂ ਵੀ ਗੁਰਮੀਤ ਖੁੱਡੀਆਂ ਦਾ ਜਾਣਾ ਜਾਂ ਖੁੱਡੀਆਂ ਪਰਿਵਾਰ ਦਾ ਆਮ ਆਦਮੀ ਪਾਰਟੀ ਜਾਣਾ ਇੱਥੇ ਲੰਬੀ ਹਲਕੇ 'ਚ ਕਾਂਗਰਸ ਲਈ ਘਾਟਾ ਆ? ਔਰ ਉਹਦੇ 'ਚੋਂ ਜਿਹੜਾ ਰੈਵਨਿਊ ਜਨਰੇਟ ਹੋਣਾ ਹੈ ਉਹ ਪੰਜਾਬ ਨਾਲ ਪੋਸਟਰ ਬਣ ਰਹੇ ਨੇ ਹੁਣ ਜਿਹੜੇ ਲੱਗ ਰਹੇ ਨੇ, ਤੁਹਾਨੂੰ ਪਤਾ, ਸਮਝ ਗਏ? ਸੋ ਇਹ ਉੱਥੇ ਦਾ ਪ੍ਰਾਈਵੇਟਾਈਜ਼ ਕਰ ਰਿਹਾ ਜੀ, ਇੱਥੇ ਪ੍ਰਾਈਵੇਟਾਈਜ਼ ਨੂੰ ਕਹਿੰਦਾ ਮੈਂ ਸਰਕਾਰੀ ਕਰ ਦੂੰਗਾ। ਸੋ ਇਹਨਾਂ ਦਾ ਮਾਡਲ ਇੱਕ ਹੀ ਹੈ, ਟੂ ਅਚੀਵ ਪਾਵਰ ਟੂ ਬਿਕਮ ਸੀਐਮ। ਮੈਂ ਸਾਰੇ ਪੰਜਾਬ ਦੀ ਗੱਲ ਹੀ ਕਰਦਾ ਜਾਂ ਸਾਰੀ ਜਗ੍ਹਾ ਦੀ ਗੱਲ ਕਰਦਾ ਜੀ ਜੀ, ਪੋਲਿਟਿਕਸ ਨੂੰ ਲੋਕਾਂ ਨੇ ਪ੍ਰੋਫੈਸ਼ਨ ਬਣਾ ਲਿਆ ਜੀ। ਮੈਨੂੰ ਕੋਈ ਕਹਿਣ ਲੱਗਿਆ ਵੀ ਲੰਬੀ ਤਾਂ ਉਹਨਾਂ ਦਾ ਗੜ ਹੈ, ਮੈਂ ਕਿਹਾ ਹਜੇ ਤੱਕ ਰਜਿਸਟਰੀ ਤਾਂ ਲੰਬੀ ਦੀ ਕਰਾਈ ਨਹੀਂ ਉਹਨਾਂ ਨੇ, ਗੜ ਤਾਂ ਪਤਾ ਲੱਗੂਗਾ ਵੀ ਕਿਹਦਾ ਅਤੇ ਕਿਹਦਾ ਨਹੀਂ। ਭਗਵੰਤ ਮਾਨ ਜੀ ਹੈ, ਮੇਰੀ ਸੋਚ ਨਹੀਂ ਹੈ, ਮੇਰੀ ਕੋਈ ਇਨਫੋਰਮੇਸ਼ਨ ਨਹੀਂ ਜੀ। ਇਹਨਾਂ ਨੂੰ ਜ਼ਿਆਦਾ ਰਨ ਆਊਟ ਕਰ ਦੇਣਾ ਕੇਜਰੀਵਾਲ ਨੇ ਜਾਂ ਹਿੱਟ ਵਿਕਟ ਹੋ ਜਾਣਾ ਇਹਨਾਂ ਨੇ। ਅੱਛਾ, ਇਲੈਕਸ਼ਨ ਤੋਂ ਪਹਿਲਾਂ ਤੁਸੀਂ ਦੇਖੀ ਜਾਇਓ, ਦਿੱਲੀ ਤੋਂ ਟਪੂਸੀ ਮਾਰ ਕੇ ਪੰਜਾਬ 'ਚ ਆਉਣਾ ਚਾਹੁੰਦੇ ਨੇ, ਪੰਜਾਬ 'ਚੋਂ ਇੱਥੋਂ ਸਾਰਾ ਕੁਛ ਖਿੱਚ ਕੇ ਦੂਜੇ ਸਟੇਟ 'ਚ ਜਾ ਕੇ ਆਪਦੇ ਇਲੈਕਸ਼ਨ ਲੜਨਾ ਚਾਹੁੰਦੇ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਰੋਜ਼ਾਨਾ ਸਪੋਕਸਮੈਨ ਟੀਵੀ, ਮੈਂ ਸੁਰਖਾਬ ਆਪਣੀ ਟੀਮ ਦੇ ਨਾਲ ਹੁਣ ਗਿੱਦੜਬਾਹਾ ਹਲਕੇ ਤੋਂ ਨਿਕਲਿਆ ਅਤੇ ਲੰਬੀ ਨੂੰ ਜਾ ਰਿਹਾ ਹਾਂ ਅਤੇ ਅੱਜ ਜਿਨ੍ਹਾਂ ਦੀ ਇੰਟਰਵਿਊ ਕਰਨੀ ਉਹਨਾਂ ਦਾ ਫੋਨ ਪਹਿਲਾਂ ਸੁਣ ਲਈ ਉਹਨਾਂ ਦਾ ਆ ਚੁੱਕਿਆ ਆ। ਇਹ ਇੰਟਰਵਿਊ ਬਹੁਤ ਦਿਲਚਸਪ ਹੋਣ ਵਾਲਾ ਹੈ ਕਿਉਂਕਿ ਐਤਕੀ ਗੁਰਮੀਤ ਖੁੱਡੀਆਂ ਜੋ ਪਹਿਲਾਂ ਕਾਂਗਰਸ ਸੀਗੇ ਉਹ ਆਮ ਆਦਮੀ ਪਾਰਟੀ ਚਲੇ ਗਏ ਅਤੇ ਹੁਣ ਜਗਪਾਲ ਸਿੰਘ ਅਵਲ ਖਰਾਣਾ ਨੂੰ ਕਾਂਗਰਸ ਨੇ ਟਿਕਟ ਦਿੱਤੀ ਹੈ ਅਤੇ ਚਲੋ 10 ਮਿੰਟਾਂ 'ਚ ਪਹੁੰਚਣ ਵਾਲੇ ਹਾਂ, ਚੱਲ ਕੇ ਉਹਨਾਂ ਤੋਂ ਜਾਣਦੇ ਹਾਂ ਕਿ ਕਿੱਦਾਂ ਦਾ ਉਹਨਾਂ ਦਾ ਰਣਨੀਤੀ ਕਿੱਦਾਂ ਤਿਆਰ ਕਰ ਰਹੇ ਨੇ ਅਤੇ ਚੋਣਾਂ ਕਿਵੇਂ ਲੜਨਗੇ। ਹਾਲਾਂਕਿ ਮੀਂਹ ਬਹੁਤ ਪੈ ਰਿਹਾ ਆ, ਅਸੀਂ ਇਹ ਕਹਿ ਦਈਏ ਕਿ ਬੱਦਲ ਜਿਨ੍ਹਾਂ ਨੂੰ ਹਿੰਦੀ 'ਚ ਬਾਦਲ ਕਹਿੰਦੇ ਨੇ ਉਹ ਲੰਬੀ ਹਲਕੇ 'ਚ ਹਾਵੀ ਨਜ਼ਰ ਆ ਰਹੇ ਨੇ, ਅੱਜ ਨਜ਼ਰ ਆ ਰਹੇ ਨੇ। ਪਰ ਕਾਂਗਰਸ ਦੀ ਤਿਆਰੀ ਕਿਵੇਂ ਆ, ਜਗਪਾਲ ਸਿੰਘ ਅਵਲ ਖਰਾਣਾ ਦੀ ਤਿਆਰੀ ਕਿਵੇਂ ਆ, 10-12 ਸਾਲ ਸਾਇਲੈਂਟ ਰਹੇ ਨੇ ਅਤੇ ਉਦੋਂ ਬਾਅਦ ਕਿਸ ਤਰੀਕੇ ਦੇ ਨਾਲ ਚੋਣ ਲੜਨਗੇ ਉਹ ਜਾ ਕੇ ਪਤਾ ਕਰਦੇ ਹਾਂ। ਸੋ ਜਗਪਾਲ ਜੀ ਸਾਡੇ ਨਾਲ ਬੈਠੇ ਨੇ, ਕਾਂਗਰਸ ਤੋਂ ਲੰਬੀ ਤੋਂ ਕਾਂਗਰਸ ਦੇ ਉਮੀਦਵਾਰ ਨੇ ਅਤੇ ਫਾਈਟ ਆ ਜਿਹੜੀ ਉਹ ਐਤਕੀ ਬਹੁਤ ਤਕੜੀ ਹੈ। ਜਗਪਾਲ ਜੀ ਸਵਾਗਤ ਹੈ ਤੁਹਾਡਾ, ਸਾਰੇ ਸਰੋਤਿਆਂ ਦਾ ਵੀ ਸਵਾਗਤ ਹੈ, ਤੁਹਾਡਾ ਦਾ ਅਤੇ ਤੁਹਾਡਾ ਵੀ ਸਵਾਗਤ ਹੈ। ਮੈਂ ਜੇ ਪੁਰਾਣੇ ਸਮੇਂ ਦੀ ਗੱਲ ਕਰਾਂ, ਪਿਛਲੇ 8-10 ਸਾਲ ਬੜੇ ਸਾਇਲੈਂਟ 'ਚ ਰਹੇ ਕਾਂਗਰਸ 'ਚ ਹੁੰਦੇ ਹੋਏ ਵੀ, ਬੇਸ਼ੱਕ ਕੋਈ ਅਹੁਦੇਦਾਰੀ ਨਹੀਂ ਹੈ, ਬੇਸ਼ੱਕ ਕੋਈ ਅਸੀਂ ਕਹਿ ਦਈਏ ਕਿ ਜ਼ਿਆਦਾ ਅਹੁਦੇ ਨਹੀਂ ਰਹੇ, ਪਰ ਉਸ ਤਰੀਕੇ ਦਾ ਜਿਹੜਾ ਕਿ ਸਾਇਲੈਂਟ ਰਹਿਣਾ ਕਾਰਨ ਕੀ ਸੀਗਾ? ਬੇਸਿਕਲੀ ਜੀ ਜਿਹੜੇ ਮੇਰੇ ਫਾਦਰ ਸਾਹਿਬ ਆ ਉਹ ਬਿਮਾਰ ਹੋ ਗਏ ਸੀਗੇ ਜੀ, ਔਰ ਉਹਨਾਂ ਨੂੰ ਨਿਊਰੋਲੋਜੀਕਲ ਇਸ਼ੂ ਸੀਗੇ ਅਤੇ ਸਾਰੀ ਤਵੱਜੋ ਉੱਧਰ ਨੂੰ ਹੋ ਗਈ ਸੀ, ਪਰ ਪਾਰਟੀ ਦੇ ਨਾਲ ਜੁੜ ਕੇ ਪਾਰਟੀ ਦੀ ਸੇਵਾ ਕਰਦੇ ਰਹੇ, ਪਾਰਟੀ ਦੇ ਵਿੱਚ ਪੋਜੀਸ਼ਨ ਵੀ ਰਹੀ ਹੈ, ਇਹ ਨਹੀਂ ਗਾ ਕਿ ਬਿਲਕੁਲ ਹੀ ਸਾਈਡ 'ਤੇ ਹੋ ਗਏ ਸੀ, ਔਰ ਜਿਹੜੇ ਆਪਦੇ ਲੋਕ ਨੇ ਇਸ ਇਲਾਕੇ ਦੇ ਵਿੱਚ ਉਹਨਾਂ ਦੇ ਨਾਲ ਜੁੜ ਕੇ ਰਹੇ ਹੈ ਔਰ ਉਹਨਾਂ ਨੂੰ ਸਾਂਭਿਆ। ਸਾਡੇ ਨਾਲ ਇਸ ਇਲਾਕੇ ਦੀ ਇੱਕ ਖਾਸੀਅਤ ਹੈ ਕਿ ਲੋਕ ਨਿੱਜੀ ਤੌਰ 'ਤੇ ਜੁੜਦੇ ਨੇ ਔਰ ਉਹਦੇ ਵਿੱਚ ਜਿਹੜੇ ਲੋਕ ਸਾਡੇ ਪਰਿਵਾਰਾਂ ਨਾਲ ਜੁੜੇ ਨੇ ਅਤੇ ਸਾਡੇ ਇਨਫੈਕਟ ਉਹ ਦੋ ਤਿੰਨ ਪੀੜ੍ਹੀਆਂ ਤੋਂ ਚੱਲੇ ਆ ਰਹੇ ਨੇ। ਹੁਣ ਵੀ ਅੱਜ ਮੈਂ ਕਿਤੇ ਗਿਆ ਹੋਇਆ ਸੀਗਾ, ਉੱਥੇ ਵੀ 3ਜੀ ਪੀੜ੍ਹੀ ਦੇ ਬੰਦੇ ਸੀ ਔਰ ਗਰੀਬ ਪਰਿਵਾਰ ਸੀ, ਔਰ ਉਹਨਾਂ ਨੇ ਫਿਰ ਮੈਨੂੰ ਕਹਾਣੀਆਂ ਸੁਣਾਈਆਂ ਸਾਰੀਆਂ ਵੀ ਸਾਡੇ ਬਜ਼ੁਰਗਾਂ ਦੇ ਨਾਲ ਆਏ ਸੀ, ਸਾਡੇ ਬਜ਼ੁਰਗਾਂ ਦੇ ਨਾਲ ਆਏ ਸੀ, ਤੁਹਾਡੇ ਬਜ਼ੁਰਗਾਂ ਦਾ। ਸੋ ਉਹ ਬਹੁਤ ਇੱਕ ਵਧੀਆ ਲੱਗਦਾ ਔਰ ਉਹਨਾਂ ਕਰਕੇ ਹੀ ਅਸੀਂ ਅੱਜ ਇੱਥੇ ਇਲੈਕਸ਼ਨ ਲੜਨਾ ਹੈ। ਲੰਬੀ ਦੀ ਗੱਲ ਕਰੀਏ, ਜਿੱਥੇ ਮੁੱਖ ਮੰਤਰੀ ਦਾ ਆਪਦਾ ਘਰ ਹੋਵੇ, ਆਪਦਾ ਹਲਕਾ ਹੋਵੇ, ਤਾਂ ਉੱਥੇ ਵਿਰੋਧੀਆਂ ਦਾ ਸਰਵਾਈਵਲ ਜ਼ਿਆਦਾ ਔਖਾ ਹੁੰਦਾ, ਚਾਹੇ ਅਸੀਂ ਉੱਧਰੋਂ ਪਟਿਆਲੇ ਦੀ ਗੱਲ ਕਰ ਲਈਏ, ਉੱਧਰ ਅਕਾਲੀਆਂ ਦਾ ਅਸੀਂ ਕਹਿ ਦਈਏ ਕਿ ਇੱਕ ਤਰ੍ਹਾਂ ਦਾ ਇੱਕ ਪਾਸਾ ਹੀ ਹੋ ਜਾਂਦਾ ਹੁੰਦਾ ਸੀ ਇਲੈਕਸ਼ਨ ਦਾ, ਲੰਬੀ ਦੇ ਵਿੱਚ ਕਾਂਗਰਸ ਦੇ ਲਈ ਵੀ ਇੱਕ ਕਹਿ ਦਈਏ ਬੜੀਆਂ ਚੁਣੌਤੀਆਂ ਨੇ। ਸੋ ਮੁੱਖ ਮੰਤਰੀ ਦੇ ਘਰ ਦੇ ਵਿੱਚ ਰਹਿ ਕੇ ਚੁਣੌਤੀਆਂ ਕੀ ਆਉਂਦੀਆਂ ਨੇ? ਦੇਖੋ ਜੀ, ਗੱਲ ਇਹ ਹੈ ਕਿ ਜੇ ਤਾਂ ਤੁਸੀਂ ਸੇਵਾ ਕਰਨੀ ਹੈ ਤਾਂ ਲੋਕਾਂ ਦੇ ਨਾਲ ਜੁੜ ਕੇ ਤੁਸੀਂ ਸੇਵਾ ਕਰਦੇ ਰਹਿੰਦੇ ਹੋ ਅਤੇ ਆਮ ਤੌਰ 'ਤੇ ਜਿਹੜੀਆਂ ਚੁਣੌਤੀਆਂ ਆਉਂਦੀਆਂ ਨੇ ਪਿੱਛੇ 'ਚ, ਜਿਹੜੀਆਂ ਚੁਣੌਤੀਆਂ ਇਹ ਨੇ ਕਿ ਇਸ ਇਲਾਕੇ ਨੂੰ ਇੱਕ ਤਰੀਕੇ ਨਾਲ ਇਹ ਸਮਝ ਆਉਂਦੀ ਹੈ ਗੱਲ ਦੀ ਵੀ ਇਹ ਠੇਕੇ 'ਤੇ ਦਿੱਤਾ ਜਾਂਦਾ ਰਿਹਾ। ਅੱਛਾ, ਜਿੱਥੋਂ ਤੱਕ ਅਕਾਲੀਆਂ ਦਾ ਸਵਾਲ ਹੈ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਤਿਕਾਰਯੋਗ ਨੇ, ਮੁੱਖ ਮੰਤਰੀ ਬਣਦੇ ਰਹੇ ਨੇ ਜੀ, ਉਹ ਆਪਦੇ ਉਤਲੇ ਰੁਝੇਵਿਆਂ 'ਚ ਚਲੇ ਗਏ, 10 ਸਾਲ ਮੁੱਖ ਮੰਤਰੀ ਸੀ, ਪਰ ਜਿਹੜਾ ਇਲਾਕਾ ਉਹ ਇਲਾਕਾ ਇੱਥੇ 5-5, 10-10 ਪਿੰਡ ਬਣਾ ਕੇ ਮਸੰਦਾਂ ਨੂੰ ਦੇ ਰੱਖਿਆ ਸੀ। ਠੀਕ ਹੈ, ਔਰ ਮੈਂ ਇਹ ਗੱਲ ਬੜੇ ਕਲੀਅਰਲੀ ਕਹਿਣਾ ਚਾਹੁੰਦਾ ਔਰ ਪਹਿਲਾਂ ਵੀ ਕਹੀ ਹੈ ਕਿ ਇਸ ਇਲਾਕੇ ਨੇ ਉਹ 10 ਸਾਲਾਂ ਦੇ ਵਿੱਚ ਨਾਲੀਆਂ ਗਲੀਆਂ ਤਾਂ ਬਣੀਆਂ ਨੇ, ਲੱਗਦਾ ਤੁਹਾਨੂੰ ਡਿਵੈਲਪਮੈਂਟ ਹੋਈ ਹੈ, ਪਰ ਜਿਸ ਤਰੀਕੇ ਨਾਲ ਪੈਸਾ ਆਇਆ ਪਿੰਡਾਂ ਦੇ ਵਿੱਚ ਉਸ ਤਰੀਕੇ ਨਾਲ ਪਿੰਡਾਂ 'ਚ ਉਹ ਪੈਸਾ ਲੱਗਿਆ ਨਹੀਂਗਾ।
ਉਹ ਚਹਿਤਿਆਂ ਕੋਲੇ ਗਿਆ ਪਿਆ ਅੱਛਾ ਔਰ ਦੂਸਰੀ ਗੱਲ ਇਹ ਹੈ ਵੀ ਇਹ ਪਿੰਡ ਸਾਰੇ ਪੰਜ ਪੰਜ ਦਸ ਦਸ ਪਿੰਡ ਕਰਕੇ ਠੇਕੇ 'ਤੇ ਦੇ ਤੇ ਬਸ ਉਹ ਬੰਦੇ ਸਾਂਭਦੇ ਸੀਗੇ ਔਰ ਉਹੀ ਚਲਾਉਂਦੇ ਸੀ ਲੋਕ ਵੀ ਉਹਨਾਂ ਕੋਲ ਜਾਂਦੇ ਸੀ ਨਾ ਕਿ ਬਾਦਲ ਸਾਹਿਬ ਦੇ ਕੋਲ ਜਾਂਦੇ ਸੀ ਜਾਂ ਉਹਨਾਂ ਦੇ ਕੋਲ ਸਿਸਟਮ ਬਣਾਇਆ ਸੀ ਅਸਾਂ ਬਈ ਤੀਸਰੀ ਗੱਲ ਇਹ ਹੈ ਕਿ ਹਰ ਕੰਮ 'ਚੋਂ ਸਰਕਾਰ ਜਿਹੜੇ ਫਾਇਦੇ ਦਿੰਦੀ ਹੈ ਜਾਂ ਤੁਹਾਡੇ ਰਾਈਟਸ ਬਣਦੇ ਨੇ ਜਾਂ ਜਿਹੜੀਆਂ ਚੀਜ਼ਾਂ ਤੁਸੀਂ ਡੈਮੋਕ੍ਰੇਸੀ ਦੇ ਵਿੱਚ ਤੁਹਾਨੂੰ ਮਿਲਣੀਆਂ ਚਾਹੀਦੀਆਂ ਨੇ ਜਿੱਥੇ ਤੁਹਾਡੇ ਹੱਕ ਹਕੂਕ ਨੇ ਜਿਹੜੇ ਉਹ ਵੀ ਇੱਥੇ ਇਸ ਤਰੀਕੇ ਨਾਲ ਦਿੱਤੇ ਜਾਂਦੇ ਸੀਗੇ ਕਿ ਇੰਨੇ ਦੇ ਜਿਹੜੇ ਬੰਦੇ ਕਰਿੰਦੇ ਰੱਖੇ ਹੋਏ ਸੀ ਉਹਨਾਂ ਨੇ ਆਪਦੀ ਇੰਪੋਰਟੈਂਸ ਬਣਾਉਣ ਵਾਸਤੇ ਆਪਦਾ ਕੱਦ ਉੱਚਾ ਕਰਨ ਵਾਸਤੇ ਹਰ ਬੰਦੇ ਨੂੰ ਜਲੀਲ ਕਰਕੇ ਹਰ ਬੰਦੇ ਨੂੰ ਮਤਲਬ ਗਰੀਬ ਤੋਂ ਗਰੀਬ ਨੂੰ ਤੰਗ ਕਰਕੇ ਰਾਸ਼ਨ ਕਾਰਡ ਦੇਣਾ ਤਾਂ ਵੀ ਚਾਰ ਗੇੜੇ ਲਵਾ ਕੇ ਦੇਣਾ ਫਿਰ ਦੇਣਾ ਇਸ ਤਰੀਕੇ ਨਾਲ ਕਿ ਜਿਵੇਂ ਆਪਦੀ ਜੇਬ 'ਚੋਂ ਦੇ ਰਹੇ ਹੁੰਦੇ ਨੇ ਨਾ ਕਿ ਕਿਤੇ ਉਹਦਾ ਰਾਈਟ ਹੈ ਮਤਲਬ ਤੁਸੀਂ ਕਹਿ ਰਹੇ ਹੋ ਕਿ ਸਰਕਾਰ ਦਾ ਕੰਮ ਸਰਕਾਰੀ ਤਰੀਕੇ ਨਾਲ ਨਹੀਂ ਆਪਦੇ ਘਰੋਂ ਦੇ ਨਾਲ ਅਹਿਸਾਨ ਵਾਲੀ ਗੱਲ ਕਰਨੀ ਅਹਿਸਾਨ ਕਰਕੇ ਦਿੱਤਾ ਜਾਂਦਾ ਸੀਗਾ ਕਿ ਭਾਈ ਹੁਣ ਤੈਨੂੰ ਦੇਣ ਲੱਗੇ ਹਾਂ ਹੁਣ ਤੇਰਾ ਕੋਠਾ ਪਾਉਣ ਲੱਗੇ ਹਾਂ ਜਿਹੜਾ ਪੈਸੇ ਦੇਣ ਲੱਗੇ ਹੈ ਇਹ ਸਾਡੇ ਕੋਲੋਂ ਪੈਸਾ ਦੇ ਰਹੇ ਨਹੀਂ ਸਰਕਾਰ ਦਾ ਪੈਸਾ ਨਹੀਂ ਮਤਲਬ ਇਹ ਮਹਿਸੂਸ ਕਰਾਇਆ ਜਾਂਦਾ ਸੀਗਾ ਜੇ ਡਰਾਈਵਿੰਗ ਲਾਇਸੈਂਸ ਨੇ ਅਸਲੇ ਦੇ ਲਾਇਸੈਂਸ ਨੇ ਉਹ ਵੀ ਇਹਨਾਂ ਦੇ ਜਿਹੜੇ ਇੱਥੇ ਸਿੱਪਾ ਸਲਾਰ ਰੱਖੇ ਹੋਏ ਸੀ ਉਹਨਾਂ ਦੇ ਥਰੂ ਬਣਦੇ ਸੀ ਅੱਛਾ ਔਰ ਮੈਨੂੰ ਬੜਾ ਅਫਸੋਸ ਹੁੰਦਾ ਇਸ ਗੱਲ ਨੂੰ ਕਹਿੰਦਿਆਂ ਹੋਇਆ ਕਿ ਜਦੋਂ ਕਿਤੇ ਖਰਾਬਾ ਹੁੰਦਾ ਸੀ ਜੀ ਕਿ ਗੜੇ ਪੈ ਗਏ ਜੀ ਜਿਵੇਂ ਮੌਸਮ ਖਰਾਬ ਹੋ ਗਿਆ ਗੜੇ ਪੈ ਗਏ ਅਤੇ ਇਹਨਾਂ ਦੇ ਘਰਾਂ 'ਚ ਬੈਠ ਕੇ ਲਿਸਟਾਂ ਬਣਦੀਆਂ ਹੁੰਦੀਆਂ ਸੀ ਬਈ ਆਹ ਕਾਂਗਰਸੀ ਹੈ ਆਹ ਅਕਾਲੀ ਹੈ ਵੱਟ ਨਾਲ ਵੱਟ ਛੱਡ ਜਾਂਦੇ ਹੁੰਦੇ ਸੀ ਜਦੋਂ ਖਰਾਬਾ ਦਿੰਦੇ ਹੁੰਦੇ ਸੀਗੇ ਕਿਉਂਕਿ ਖਰਾਬਾ ਇਸ ਕਰਕੇ ਨਹੀਂ ਦਿੱਤਾ ਜਾਂਦਾ ਸੀ ਕਿ ਇਹ ਕਾਂਗਰਸੀ ਪਰਿਵਾਰ ਹੈ ਜਾਂ ਸਾਨੂੰ ਵੋਟ ਨਹੀਂ ਪਾਉਂਦਾ ਇਹ ਵੋਟ ਨਹੀਂ ਪਾਉਂਦਾ ਇਹਨੂੰ ਪੈਸੇ ਨਹੀਂ ਦੇਣੇ ਸੋ ਪੰਜਾਬੀ ਜਿਵੇਂ ਕਹਿੰਦੇ ਨਾ ਬਈ ਉੱਤੋਂ ਤੋਂ ਲੈ ਕੇ ਥੱਲੇ ਤੱਕ ਆਵਾ ਉੱਤੇ ਹੋਇਆ ਸੀਗਾ ਜੀ ਕੋਈ ਡੀ ਸੀ ਐਸ ਐਸ ਪੀ ਦੀ ਜ਼ਰੂਰਤ ਨਹੀਂ ਹੁੰਦੀ ਸੀ ਬਈ ਉਹਨਾਂ ਬੰਦਿਆਂ ਸਾਹਮਣੇ ਕੋਈ ਬੋਲ ਵੀ ਜਾਵੇ ਅਤੇ ਜਿਹੜੀ ਸੰਨ 1947 'ਚ ਆਜ਼ਾਦੀ ਮਿਲੀ ਸੀ ਨਾ ਜੀ ਜੀ ਉਸ ਤੋਂ ਬਾਅਦ ਜੇ ਗੁਲਾਮੀ ਕਿਸੇ ਨੇ ਦੇਖੀ ਹੈ ਤਾਂ ਲੰਮੀ ਦੇ ਲੋਕਾਂ ਨੇ ਦੇਖੀ ਹੈ 10 ਸਾਲ ਦੇਖੀ ਹੈ ਔਰ ਉਹਨਾਂ ਨੂੰ ਇੰਨਾ ਕੁ ਡਰਾ ਕੇ ਰੱਖਿਆ ਜਾਂਦਾ ਸੀਗਾ ਕਿਸੇ 'ਤੇ ਕੇਸ ਬਣਾ ਦੇਣਾ ਤੁਰੇ ਜਾਂਦੇ 'ਤੇ ਕਿਸੇ 'ਤੇ ਕੁਛ ਕਰ ਦੇਣਾ ਫਿਰ ਨਸ਼ਿਆਂ ਦਾ ਜਿਹੜਾ ਸੀਗਾ ਉਹ ਇੱਥੇ ਵਧਿਆ ਕੰਮ ਉਹਦੇ ਵਿੱਚ ਕਿਹਦਾ ਕੀ ਸੀਗਾ ਕਿਹਦਾ ਨਹੀਂ ਸੀਗਾ ਜਿਹੜੇ ਇਹਨਾਂ ਦੇ ਕਰਿੰਦਿਆਂ ਮੈਂ ਉਹਨਾਂ ਨੂੰ ਕਿਹਾ ਇਹ ਕਰਿੰਦਿਆਂ ਦੇ ਸਿਸਟਮ ਜਿਹੜੇ ਬਣੇ ਹੋਏ ਸੀ ਵਿੱਚੇ ਵਿੱਚ ਉਹ ਸਾਰਾ ਕੁਛ ਉਵੇਂ ਚੱਲੀ ਜਾ ਰਿਹਾ ਸੀਗਾ ਔਰ ਅਫਸਰ ਦਾ ਮਤਲਬ ਇਹ ਸੀਗਾ ਜਿਹੜੇ ਅਫਸਰ ਲੱਗੇ ਸੀ ਕੋਈ ਪੋਸਟ ਹੁੰਦੀ ਹੈ ਕੋਈ ਉਹਦਾ ਡੈਕੋਰਮ ਹੁੰਦਾ ਕੋਈ ਹੋਰ ਕੁਛ ਹੁੰਦਾ ਜਦੋਂ ਇਹਨਾਂ ਦੇ ਸੰਗਤ ਦਰਸ਼ਨ ਹੁੰਦੇ ਸੀ ਉਦੋਂ ਚੈੱਕ ਵੰਡੇ ਜਾਂਦੇ ਸੀ ਜੀ ਚੀਫ ਮਿਨਿਸਟਰ ਚੈੱਕ ਦਿੰਦਾ ਸੀਗਾ ਕਿਸੇ ਸੁਸਾਇਟੀ ਨੂੰ ਜਾਂ ਕਿਸੇ ਪਿੰਡ ਦੇ ਬੰਦੇ ਨੂੰ ਜਾਂ ਮੈਂਬਰ ਨੂੰ ਜਾਂ ਸਰਪੰਚ ਨੂੰ ਬਈ ਜਾਂ ਤੁਹਾਡੇ ਪਿੰਡ ਵਾਸਤੇ ਜੀ ਅਸੀਂ ਦੇ ਤਾ ਜੀ 2 ਕਰੋੜ ਰੁਪਇਆ ਦੇ ਤਾ ਜੀ ਔਰ ਨਾਲ ਦੀ ਨਾਲ ਇਹ ਵੀ ਕਿਹਾ ਜਾਂਦਾ ਸੀਗਾ ਕਿ ਆਹ 2 ਕਰੋੜ ਦੇ ਤਾ ਕੋਈ ਮਾੜਾ ਮੋਟਾ ਇਹਦੇ 'ਚੋਂ ਲਾ ਲਓ ਜਿਹੜਾ ਲੱਗਦਾ ਬਾਕੀ ਦੇਖੀ ਕਰ ਲਓ ਅੱਛਾ ਔਰ ਉੱਥੇ ਡੀ ਸੀ ਖੜ੍ਹਾ ਹੈ ਐਸ ਐਸ ਪੀ ਖੜ੍ਹਾ ਹੈ ਦੂਜੇ ਖੜ੍ਹੇ ਨੇ ਅਤੇ ਫਿਰ ਤੁਸੀਂ ਕੀ ਇੰਪ੍ਰੈਸ਼ਨ ਦੇ ਰਹੇ ਹੋ ਲੋਕਾਂ ਨੂੰ ਮਤਲਬ ਮੁੱਖ ਮੰਤਰੀ ਜੇ ਮੁੱਖ ਮੰਤਰੀ ਇਹ ਗੱਲ ਕਹਿ ਦਿੰਦਾ ਵੀ ਥੋੜ੍ਹਾ ਮੋਟਾ ਭਾਈ ਲਾ ਲਿਓ ਜਿੱਥੇ ਕਿਤੇ ਲੱਗਣ ਵਾਲਾ ਹੈ ਅਤੇ ਸਾਰਾ ਇਹਨਾਂ ਕਿਤੇ ਉਹ ਕਰ ਦਿਓ ਮਤਲਬ ਇੱਥੋਂ ਤੱਕ ਗੱਲਾਂ ਹੁੰਦੀਆਂ ਸੀ ਔਰ ਅਗਲੀ ਅਫਸੋਸ ਦੀ ਗੱਲ ਕੀ ਹੈ ਟ੍ਰੈਜਡੀ ਕੀ ਹੈ ਜੀ ਕਿ ਮੁੱਖ ਮੰਤਰੀ ਸਾਹਿਬ ਆਪਦੀ ਗੱਡੀ 'ਚ ਬਹਿੰਦੇ ਸੀ ਅਤੇ ਜਿਹੜੇ ਇਹਨਾਂ ਦੇ ਸਿੱਪਾ ਸਲਾਰ ਹੁੰਦੇ ਸੀ ਉਹ ਨਾਲ ਦੀ ਨਾਲ ਹੱਥ ਫੜ ਕੇ ਐਂ ਫੜ ਲੈਂਦੇ ਵੀ ਉਹ ਚੈੱਕ ਫੜਾ ਅਤੇ ਐਂ ਪਾ ਕੇ ਜੇਬ 'ਚ ਪਾ ਕੇ ਅਤੇ ਗੱਡੀ 'ਚ ਪਿਛਲੀ ਗੱਡੀ 'ਚ ਬਹਿ ਜਾਂਦੇ ਸੀ ਅਤੇ ਉਹੀ ਫੈਸਲੇ ਲੈਂਦੇ ਸੀ ਉਹੀ ਚੈੱਕ ਵੰਡਦੇ ਸੀ ਉਹੀ ਦੇਖਦੇ ਸੀ ਕਿੱਥੇ ਕੀ ਲੱਗਣਾ ਕਿਹੜੇ ਕਿੱਥੋਂ ਕੀ ਆਉਣਾ ਕਿਸ ਤਰੀਕੇ ਨਾਲ ਆਉਣਾ ਅਤੇ ਸੇਮ ਦਾ ਇੱਥੇ ਬਹੁਤ ਬੁਰਾ ਹਾਲ ਰਿਹਾ ਬਿਲਕੁਲ ਉਹਦੇ ਵਿੱਚ ਜੇ ਮੈਂ ਲੰਬੀ ਹਲਕੇ ਦੀ ਗੱਲ ਕਰਾਂ ਲੰਬੀ ਹਲਕਾ ਵੀ ਮਤਲਬ ਮਾਲਵਾ ਮਾਝਾ 'ਚ 2 ਤਰੀਕੇ ਨਾਲ ਵੰਡਿਆ ਹੋਇਆ ਜੀ ਔਰ ਇੱਥੇ ਜਦੋਂ ਸੇਮ ਦਾ ਮਸਲਾ ਆਉਂਦਾ ਸੀ ਜਿਹੜੇ ਸੇਮ ਨਾਲੇ ਨਿਕਲੇ ਨੇ ਉਹ ਕੋਈ ਟੈਕਨੀਕ ਨੂੰ ਦੇਖ ਕੇ ਨਹੀਂ ਨਿਕਲੇ ਜਿਹੜਾ ਇੱਕ ਤਰੀਕੇ ਨਾਲ ਹੁੰਦਾ ਇੰਜੀਨੀਅਰਸ ਦੇਖਦੇ ਨੇ ਲੈਵਲਸ ਦੇਖਦੇ ਨੇ ਹੋਰ ਦੇਖਦੇ ਨੇ ਉਹ ਕੁਛ ਨਹੀਂ ਇਹਨਾਂ ਨੇ ਕੀਤਾ ਉਹਦੇ ਵਿੱਚ ਵੀ ਇਹਨਾਂ ਨੇ ਜਿਹੜਾ ਸਿਸਟਮ ਬਣਾਇਆ ਸੀ ਉਹ ਬੜਾ ਬਣਾਇਆ ਸੀ ਜੀ ਇਹ ਅਕਾਲੀ ਦਾ ਖੇਤ ਹੈ ਉਹਨੇ ਕਹਿ ਦੇਣਾ ਮੇਰੇ ਉੱਤੋਂ ਦੀ ਕਰ ਦਿਓ ਜੀ ਦੂਜੇ ਨੇ ਕਹਿ ਦੇਣਾ ਮੇਰੇ ਥੱਲੇ ਸਾਈਡ ਤੋਂ ਕਰ ਦਿਓ ਜੀ ਅੱਛਾ ਇਹਨਾਂ ਨੇ ਐਂ ਬਣਾ ਦੇਣਾ ਜਿਵੇਂ ਸੱਪ ਜਾਂਦਾ ਹੁੰਦਾ ਕੋਈ ਫਲੋ ਨਹੀਂ ਦੇਖਣਾ ਕੋਈ ਢਾਲ ਨਹੀਂ ਦੇਖਣੀ ਕਿਹੜੇ ਪਾਸੇ ਨੂੰ ਹੈ ਨੈਚੁਰਲ ਫਲੋ ਕਿਹੜੇ ਪਾਸੇ ਨੂੰ ਹੈ ਅਤੇ ਉਹ ਜਿਹੜੇ ਬਣਾ ਰਹੇ ਸੀ ਇੰਜੀਨੀਅਰ ਵਗੈਰਾ ਸੀ ਚੀਫ ਇੰਜੀਨੀਅਰ ਸੀ ਉਹ ਪ੍ਰਾਈਵੇਟਲੀ ਕਹਿੰਦਾ ਸੀ ਜੀ ਇਹ ਬਣਾਈ ਜਾਂਦੇ ਆ ਮਰਜ਼ੀ ਕਰੀ ਜਾਂਦੇ ਨੇ ਪਰ ਸਮਾਂ ਆਊਗਾ ਲੋਕ ਚੀਕਾਂ ਮਾਰਿਆ ਕਰਨਗੇ ਅਤੇ ਉਹੀ ਹਾਲ ਹੋਇਆ ਅੱਗੇ ਵਿੱਚ ਕਨਾਲਸ ਕੱਢ ਦੀਆਂ ਉਹਨਾਂ ਦੇ ਬੰਨ ਲੱਗ ਗਏ ਲੋਕਾਂ ਦੇ ਪਿੰਡਾਂ ਦੇ ਪਿੰਡ ਕਈ ਵਾਰੀ ਰੁਪਏ ਹਜੇ ਵੀ ਸੇਮ ਖੜੀ ਹੈ ਜੀ ਉਹਦਾ ਇਲਾਜ ਨਹੀਂ ਰੀਜ਼ਨ ਬੀਂਗ ਕਿ ਜਿਹੜਾ ਪਲਾਨ ਕੀਤਾ ਉਹ ਸਾਰੇ ਗਲਤ ਪਲਾਨ ਕੀਤਾ ਹੋਇਆ ਮਤਲਬ ਤੁਸੀਂ ਉੱਥੇ ਕਹਿੰਦੇ ਵੀ ਉੱਥੇ ਵੀ ਇਹਨਾਂ ਨੇ ਪੱਖਪਾਤੀ ਕੀਤਾ ਉਹਦੇ ਵਿੱਚ ਵੀ ਔਰ ਲੀਡਰ ਮੈਂ ਇੱਥੇ ਗੱਲ ਹੋਰ ਕਹਿਣਾ ਚਾਹੁੰਦਾ ਵੀ ਲੀਡਰ ਉਹ ਹੁੰਦਾ ਜਿਹੜਾ ਵਿਜ਼ਨ ਰੱਖਦਾ ਹੋਵੇ ਜਿਹਦੀ ਇੰਨਾ ਕੁ ਸਮਝ ਹੋਵੇ ਬਈ ਜੇ ਜ਼ਿਮੀਂਦਾਰ ਸੀਗੇ ਬਟ ਓਬਵੀਅਸ ਹੈ ਕਿ ਜ਼ਿਮੀਂਦਾਰ ਨੇ ਰੌਲਾ ਪਾਉਣਾ ਹੈ ਉਹਦੇ ਖੇਤ ਦੇ ਨਾਲ ਖੇਤ ਤੋਂ ਪਿਆਰਾ ਕੁਛ ਨਹੀਂ ਹੋਣਾ ਜ਼ਮੀਨ ਤੋਂ ਪਿਆਰਾ ਉਹ ਵਿਚਾਰਾ 2 ਕਨਾਲ ਜ਼ਮੀਨ ਜਾਂ ਕਨਾਲ ਜ਼ਮੀਨ ਆਪਦੇ ਖੇਤ ਦੀ ਬਚਾਉਂਦਾ ਬਚਾਉਂਦਾ ਉਹਨੇ 10 ਸਾਲ ਹਜੇ ਤੱਕ ਸੰਤਾਪ ਭੋਗਦੇ ਆ ਕਈ ਲੋਕ ਕਈ ਥਾਵਾਂ ਤੋਂ ਨਿਕਲ ਗਈ ਹੈ ਪਰ ਕਈ ਥਾਂ ਅਜੇ ਵੀ ਪਏ ਨੇ ਲੋਅ ਲਾਈਂਗ ਏਰੀਆ ਜਿੱਥੇ ਸੇਮ ਹੈਗੀ ਹੈ ਸੋ ਵਿਜ਼ਨ ਉਹ ਹੁੰਦੀ ਹੈ ਜਾਂ ਜਿਹੜਾ ਲੀਡਰ ਹੁੰਦਾ ਉਹਨੇ ਦੇਖਣਾ ਹੁੰਦਾ ਵੀ ਇਹਨਾਂ ਦਾ ਬੈਨੀਫਿਟ ਕਿਵੇਂ ਦੇਣਾ ਜੇ ਉਹਨਾਂ ਦੀ ਉਦੋਂ ਨਾ ਸੁਣਦੇ ਸਿਸਟਮ ਦੇ ਨਾਲ ਕਰਾਉਣ
ਬਹੁਤ ਵੱਡੀ ਗੱਲ ਹੁੰਦੀ ਆ। ਉਹ ਇੱਕ ਪਿੰਡ ਤੋਂ ਸੀ ਐਮ ਹੋਣਾ, 5 ਵਾਰ ਰਹੇ ਹੋਣ ਅਤੇ ਲਗਾਤਾਰ ਜਿੱਤਦੇ ਆਏ ਹੋਣ 97 ਤੋਂ ਲੈ ਕੇ, ਕਿਹੜਾ ਕੰਮ ਹੈ ਜਿਹੜਾ ਹਜੇ ਤੱਕ ਪਿੰਡ 'ਚ ਹੋਇਆ ਹੀ ਨਹੀਂ, ਜਿਹੜੀ ਚੀਜ਼ ਪਹੁੰਚੀ ਹੋਈ ਨਹੀਂ? ਵੈਸੇ ਤਾਂ ਇਹ ਚੀਜ਼ ਬਹੁਤ ਚੈਲੇਂਜਿੰਗ ਹੈ ਕਿ ਮੁੱਖ ਮੰਤਰੀ ਦੇ ਹਲਕੇ ਉਹ 5 ਵਾਰ ਰਹੇ ਹੋ, ਮੁੱਖ ਮੰਤਰੀ ਤਾਂ ਕੰਮ ਕੋਈ ਨਾ ਹੋਇਆ ਹੋਵੇ, ਪਰ ਇਹ ਗੱਲ ਵਿਰੋਧੀ ਜ਼ਿਆਦਾ ਵਧੀਆ ਤਰੀਕੇ ਨਾਲ ਦੱਸ ਸਕਦੇ ਹੁੰਦੇ ਆ ਵੀ ਕਿਹੜਾ ਕੰਮ ਨਹੀਂ ਹੋਇਆ। ਸਭ ਤੋਂ ਜਿਹੜਾ ਕੰਮ ਨਹੀਂ ਹੋਇਆ ਜੀ, ਉਹ ਇਸ ਏਰੀਏ ਦੇ ਵਿੱਚ ਪ੍ਰਾਇਓਰਟੀ ਇਹਨਾਂ ਨੇ ਡਿਵੈਲਪਮੈਂਟ ਰੱਖੀ, ਡਿਵੈਲਪਮੈਂਟ ਦੇ ਵਿੱਚ ਗਲੀਆਂ ਨਾਲੀਆਂ ਨੂੰ ਡਿਵੈਲਪਮੈਂਟ ਦਾ ਵਿਕਾਸ ਦਾ ਨਾਮ ਦਿੱਤਾ। ਠੀਕ ਹੈ, ਮੈਂ ਸੋਚਦਾ ਵੀ ਗਲੀਆਂ ਨਾਲੀਆਂ ਜਿਹੜੇ ਵਿਕਾਸ ਦਾ ਕੰਮ ਇਹ ਹੈ ਨਾ, ਗਲੀਆਂ ਨਾਲੀਆਂ ਇਸ ਹਲਕੇ ਦੇ ਵਿੱਚ ਮੈਨੂੰ ਲੱਗਦਾ ਹਰ ਪਿੰਡ ਦੇ ਵਿੱਚ ਬਹੁਤ ਵਾਰੀ ਬਣ ਗਈਆਂ। ਪਰ ਉਹ ਹਰ 5 ਸਾਲਾਂ 'ਚ ਕਿੰਨੇ ਅੱਗ ਬਣਾ ਲੈਂਦੇ ਹੋਣੇ? ਉਹ ਕੁਛ ਕਾਗਜ਼ਾਂ 'ਚ ਬਣ ਜਾਂਦੀਆਂ ਸੀ ਜੀ। ਅੱਛਾ, ਕੁਛ ਵੈਸੇ ਰਹਿ ਜਾਂਦੀਆਂ। ਠੀਕ ਹੈ, ਹੁਣ ਜਾ ਕੇ ਪਿਛਲੇ ਇਹਨਾਂ ਨੇ 2 ਸਾਲ ਪਹਿਲਾਂ ਜਦੋਂ ਕਹਿੰਦੇ 2017 ਤੋਂ ਪਹਿਲਾਂ 2016 'ਚ ਆ ਕੇ ਕਿਤੇ ਕੰਕਰੀਟ ਵਾਲੀਆਂ ਗਲੀਆਂ ਬਣਾਈਆਂ ਨੇ, ਔਰ ਇਹ ਗਲੀਆਂ ਮੈਂ ਦੱਸ ਰਿਹਾ ਤੁਹਾਨੂੰ ਵੀ 98 'ਚ ਅਸੀਂ ਆਦਮਪੁਰ ਦੇ ਵਿੱਚ ਬਾਈ ਇਲੈਕਸ਼ਨ ਲੜ ਰਹੇ ਸੀ ਜੀ, ਮੈਂ ਉੱਥੇ ਪਿੰਡਾਂ ਦੇ ਵਿੱਚ ਦੁਆਬੇ ਦੇ ਪਿੰਡਾਂ ਵਿੱਚ ਇਹ ਗਲੀਆਂ ਉਦੋਂ ਬਣੀਆਂ ਦੇਖੀਆਂ ਸੀ ਜਿਹੜੀਆਂ ਸਾਡੇ ਇਲਾਕੇ ਦੇ ਵਿੱਚ ਆ ਕੇ 2015 ਜਾਂ 2016 'ਚ ਆ ਕੇ ਬਣੀਆਂ ਜੀ, ਲੰਮੀ ਹਲਕੇ ਦੇ ਵਿੱਚ, ਔਰ ਲੋਕਾਂ ਨੂੰ ਇਹ ਮਹਿਸੂਸ ਕਰਾਇਆ ਕਿ ਪਤਾ ਨਹੀਂ ਤੁਹਾਨੂੰ ਅਸੀਂ ਕੀ ਦਿੱਤਾ। ਸੋ ਹਰ ਚੀਜ਼ ਨੂੰ ਇਸ ਤਰੀਕੇ ਨਾਲ ਦਿੱਤਾ ਜਾਂਦਾ ਲੋਕਾਂ ਨੂੰ ਕਿ ਖਰਾਤ ਪਾਈ ਜਾਂਦੀ ਹੈ, ਔਰ ਡਿਵੈਲਪਮੈਂਟ ਹੈ ਜਿਹੜੀ, ਜਿੱਥੋਂ ਤੱਕ ਡਿਵੈਲਪਮੈਂਟ ਦੀ ਗੱਲ ਕਰਦੇ ਹਾਂ, ਜੇ ਅਸੀਂ ਗੱਲ ਕਰੀਏ ਸਬ ਤਹਿਸੀਲ ਕਿਹਨੇ ਬਣਾਈ? ਕਾਂਗਰਸ ਪਾਰਟੀ ਨੇ ਬਣਾਈ ਜੀ ਜੀ ਜੀ। ਮੇਰੇ ਪਿਤਾ ਜੀ ਸੀ ਉਦੋਂ ਅਤੇ ਸਰਦਾਰ ਚਰਨ ਸਿੰਘ ਬਰਾੜ ਸੀਗੇ। ਤਹਿਸੀਲ ਮਲੋਟ ਨੂੰ ਕਿਹਨੇ ਬਣਾਇਆ? ਕਾਂਗਰਸ ਨੇ ਬਣਾਇਆ, ਉਹ ਵੀ ਉਸੇ ਟੈਨਿਓਰ 'ਚ ਬਣਿਆ, 92 ਤੋਂ 97 ਦੇ ਵਿੱਚ। ਡਿਸਟ੍ਰਿਕਟ ਮੁਕਤਸਰ ਕਿਹਨੇ, ਮੁਕਤਸਰ ਸਾਹਿਬ, ਸ਼੍ਰੀ ਮੁਕਤਸਰ ਸਾਹਿਬ ਕਿਹਨੇ ਬਣਾਇਆ? ਉਹ ਵੀ ਕਾਂਗਰਸ ਪਾਰਟੀ ਨੇ ਬਣਾਇਆ। ਠੀਕ ਹੈ, ਔਰ ਜਿਹੜੇ ਇੱਧਰ 15 ਪਿੰਡ ਹੈ ਜੀ ਜਿਨ੍ਹਾਂ ਦੇ ਪਾਣੀ ਨਹੀਂ ਹੁੰਦਾ ਸੀ ਬਿਲਕੁਲ, ਲਿਫਟਿੰਗ ਪੰਪਾਂ ਦੀਆਂ ਸਕੀਮਾਂ ਦੇ ਕੇ ਉਹਨਾਂ ਦਾ 100% ਜਿਹੜਾ ਸਬਸਿਡੀ 'ਤੇ ਕਰਾ ਕੇ ਉਹ ਪਾਣੀ ਦਿੱਤਾ, ਅੰਡਰਗਰਾਊਂਡ ਪਾਈਪਾਂ ਜਾ ਕੇ ਜਿਹੜਾ ਪਾਣੀ ਮਿਲਿਆ ਉਹਨਾਂ ਨੂੰ, ਅੱਜ ਉੱਥੇ ਲੋਕਾਂ ਦੀ ਬੜੀ ਵਧੀਆ ਕੰਮ ਹੋ ਰਹੇ ਨੇ, ਖੇਤੀ ਵਧੀਆ ਹੋ ਰਹੀ ਹੈ, 50,000 ਰੁਪਇਆ ਕਿੱਲਾ ਠੇਕਾ ਚੱਲ ਜਾਂਦਾ। ਬਿਲਕੁਲ ਬਿਲਕੁਲ, ਅਤੇ ਉਹ ਲੋਕ ਜਿਹੜੇ ਕੰਮ ਸੀਗੇ, ਸੜਕਾਂ ਦਾ ਜਿਹੜਾ ਕੰਮ ਸੀ ਉਹ ਕਰਾਇਆ, ਐਜੂਕੇਸ਼ਨ ਦਾ ਸਟੈਂਡਰਡ ਇੱਥੇ ਇਹ ਸੀ, 5ਵੀਂ ਤੋਂ 8ਵੀਂ ਦੇ ਉੱਤੇ ਸਕੂਲ ਨਹੀਂ ਸੀਗਾ, ਉਹ ਸਕੂਲ ਸਾਰੇ ਅਪਗ੍ਰੇਡ ਕੀਤੇ, ਔਰ ਇਹ ਜਿਹੜੇ ਕੰਮ ਨੇ ਇਹ ਉਸ ਟੈਨਿਓਰ ਦੇ ਵਿੱਚ ਹੋਏ। ਕਿਤੇ ਨਾ ਕਿਤੇ ਮੈਨੂੰ ਲੱਗਦਾ ਕੋਈ ਨਾ ਕੋਈ ਇਹ ਸੋਚ ਰਹੀ ਹੈ ਬਈ ਲੋਕਾਂ ਨੂੰ ਉੱਥੇ ਜੇ ਇਨਵੋਲਵ ਕਰਕੇ ਰੱਖੋ, ਬਈ ਜ਼ਿਆਦਾ ਉਹਨਾਂ ਨੂੰ ਮੌਕਾ ਨਾ ਦਿਓ, ਜ਼ਿਆਦਾ ਇੰਸਟੀਟਿਊਸ਼ਨਸ ਬਣਾਉਣੇ ਨੇ, ਕੋਈ ਐਜੂਕੇਸ਼ਨ ਇੰਸਟੀਟਿਊਸ਼ਨਸ ਵੱਡੇ ਹੋਣੇ ਚਾਹੀਦੇ ਸੀ, ਉਹ ਨਹੀਂ ਆਏ, ਹੈਲਥ ਸੈਕਟਰ ਦੇ ਵਿੱਚ ਨਹੀਂ ਆਏ, ਐਜੂਕੇਸ਼ਨ ਸੈਕਟਰ ਦੇ ਵਿੱਚ ਨਹੀਂ ਆਏ, ਫਿਰ ਵੂਮੈਨ ਸੈਕਟਰ ਦੇ ਵਿੱਚ ਕੋਈ ਸੈਲਫ ਹੈਲਪ ਗਰੁੱਪਸ ਬਣ ਸਕਦੇ ਨੇ, ਕੋਈ ਉਹਨਾਂ ਦੀ ਹੋ ਸਕਦੀ ਹੈ, ਪਰ ਉਹ ਸੋਚ ਜਿਹੜੀ ਹੈ ਜਿਹੜੇ ਇਹਨਾਂ ਦੇ ਕਰਿੰਦਿਆਂ ਦੀ ਸੋਚ, ਲੰਬੀ ਮਾਡਲ ਪ੍ਰਚਾਰਿਆ ਜਾ ਸਕਦਾ ਸੀ, ਹਾਂ ਕਰੈਕ ਕੀਤਾ ਜਾ ਸਕਦਾ ਸੀ ਜੀ। ਫਿਰ ਤੁਸੀਂ ਜੇ ਹੌਸਪੀਟਲ ਬਣਾਉਣ ਦੀ ਕੋਸ਼ਿਸ਼ ਕੀਤੀ, ਜਿਹੜੇ ਕੋਈ ਬਣਾਏ ਨੇ 1-2 ਛੋਟੇ ਛੋਟੇ ਬਣੇ ਨੇ, ਉਹਨਾਂ 'ਚ ਸਟਾਫ ਹੈ ਨਹੀਂ ਗਾ, ਤੁਸੀਂ ਸਟਾਫ ਦਾ ਅੱਜ ਤੱਕ ਵੀ ਜਿਹੜਾ ਸਟਾਫ ਉਹਨਾਂ ਟਾਈਮਾਂ ਦੇ ਵਿੱਚ ਸਟਾਫ ਨਹੀਂ। ਅੱਛਾ, ਬਠਿੰਡੇ ਤੋਂ ਜਾਂ ਅਸੀਂ ਗੱਲ ਕਰ ਲਈਏ ਵੀ ਮਨਪ੍ਰੀਤ ਬਾਦਲ ਇਸੇ ਪਿੰਡ ਤੋਂ ਨੇ, ਉਹਨਾਂ ਦੇ ਪਰਿਵਾਰ 'ਚੋਂ ਨੇ, ਹਾਂਜੀ, ਉਹਨਾਂ ਵੱਲੋਂ ਲੰਬੀ ਹਲਕੇ 'ਚ ਜਗਪਾਲ ਦੀ ਕਿੰਨੀ ਕੁ ਮਦਦ ਕੀਤੀ ਜਾਂਦੀ ਹੈ? ਦੇਖੋ ਇਸ ਤਰ੍ਹਾਂ ਹੈਗਾ ਜੀ, ਜਦੋਂ ਸਾਡਾ ਇੱਥੇ ਜਿਹੜਾ ਹਲਕਾ, ਸਾਡਾ ਵੀ ਇੱਕ ਪਾਰਟੀ ਦਾ ਸਿਸਟਮ ਹੈਗਾ, ਔਰ ਉਸ ਪਾਰਟੀ ਦੇ ਸਿਸਟਮ ਦੇ ਵਿੱਚ ਸਾਨੂੰ ਚੱਲਣਾ ਪੈਂਦਾ, ਗਵਰਨਮੈਂਟ ਦੇ ਸਿਸਟਮ ਦੇ ਵਿੱਚ ਚੱਲਣਾ ਪੈਂਦਾ। ਇੱਥੇ ਜਿਹੜੇ ਆਪਦੇ ਕੈਂਡੀਡੇਟ ਆ ਉਹ ਹਲਕਾ ਇੰਚਾਰਜ ਸੀਗੇ ਜੀ ਜੀ, 4.5 ਸਾਲ ਉਹ ਇੱਥੇ ਰਹੇ ਨੇ, ਔਰ ਉਹ ਹਲਕੇ ਦਾ ਜਿਹੜਾ ਦੇਖ ਰੇਖ ਉਹ ਕਰ ਰਹੇ ਸੀਗੇ। ਮੈਨੂੰ ਤਾਂ ਉਦੋਂ ਹਲਕੇ ਦੇ ਵਿੱਚ ਮੈਂ ਡਿਊਟੀ ਲਈ ਗਈ ਜਦੋਂ ਪਾਰਟੀ ਛੱਡ ਕੇ ਚਲੇ ਗਏ, ਔਰ ਉਸ ਤੋਂ ਬਾਅਦ ਮੈਂ ਸਮਝਿਆ ਜੋ ਮੈਂ ਕੰਮ ਕਰਾ ਸਕਦਾ ਸੀ ਥੋੜ੍ਹੇ ਜਿਹੇ ਸਪੈਨ ਦੇ ਵਿੱਚ ਉਹ ਮੈਂ ਟੇਕਅਪ ਕੀਤੇ, ਔਰ ਮੈਂ ਕਰਾਏ ਵੀ ਨੇ, ਕੋਸ਼ਿਸ਼ ਕੀਤੀ ਵੀ ਜਿੰਨਾ ਵੱਧ ਤੋਂ ਵੱਧ ਕੰਮ ਕਰਾ ਸਕਾਂ। ਸੋ ਉਹਨਾਂ ਦਾ ਉਸ ਟਾਈਮ ਦੇ ਵਿੱਚ ਉਹਨਾਂ ਨਾਲ ਕਨੈਕਸ਼ਨ ਸੀਗਾ, ਕਨੈਕਟਡ ਸੀਗੇ, ਕਿਉਂਕਿ ਹਲਕੇ ਦਾ ਇੰਚਾਰਜ ਪਬਲਿਕ ਵਾਸਤੇ ਪਾਉਂਦੀ ਨੁਮਾਇੰਦਾ ਨਾ ਹੋਵੇ ਜੀ ਜੀ, ਪਰ ਸਰਕਾਰ ਵਾਸਤੇ ਉਹ MLA ਦੇ ਬਰਾਬਰ ਦਾ ਨੁਮਾਇੰਦਾ ਹੁੰਦਾ, ਉਹ ਜੇ ਅਗਰੈਸਿਵ ਹੋਵੇ ਜਾਂ ਕੰਮ ਕਰਨਾ ਚਾਹੁੰਦਾ ਹੋਵੇ ਤਾਂ ਉਹ ਕਾਫੀ ਕੰਮ ਕਰ ਸਕਦਾ ਸੀ। ਬਿਲਕੁਲ, ਔਰ ਇਹ ਚੀਜ਼ਾਂ ਜਿਹੜੀਆਂ ਨੇ ਜਦੋਂ ਵੀ ਤੁਸੀਂ ਕਿਸੇ ਡਿਮਾਂਡ ਵਾਸਤੇ ਜਾਂਦੇ ਹੋ ਜਾਂ ਕੋਈ ਕੇਸ ਲੈ ਕੇ ਜਾਂਦੇ ਹੋ ਤਾਂ ਉਹ ਕਹਿੰਦੇ ਨੇ ਜਾਂ ਹਲਕਾ ਇੰਚਾਰਜ ਤੋਂ ਤੁਸੀਂ ਉਹ ਕਰਾਓ ਵੀ ਹਲਕਾ ਇੰਚਾਰਜ ਕਰੂਗਾ, ਅਤੇ ਹਲਕਾ ਇੰਚਾਰਜ ਦੇ ਕਹਿਣ 'ਤੇ ਹੀ ਕੰਮ ਹੁੰਦੇ। ਪਰ ਹਲਕਾ ਇੰਚਾਰਜ ਜਿਸ ਤਰੀਕੇ ਨਾਲ ਪਾਰਟੀ ਬਦਲ ਗਈ, ਉਹ ਕਹਿੰਦੇ ਸਾਡੀ ਬੇਕਦਰੀ ਬਹੁਤ ਕੀਤੀ, ਉਹ ਨਾਰਾਜ਼ਗੀਆਂ ਜਿਤਾਉਂਦੇ ਸੀ, ਤੁਹਾਨੂੰ ਲੱਗਦਾ ਨਹੀਂ ਵੀ ਗੁਰਮੀਤ ਖੁੱਡੀਆਂ ਦਾ ਜਾਣਾ ਜਾਂ ਖੁੱਡੀਆਂ ਪਰਿਵਾਰ ਦਾ ਆਮ ਆਦਮੀ ਪਾਰਟੀ ਜਾਣਾ ਇੱਥੇ ਲੰਬੀ ਹਲਕੇ 'ਚ ਕਾਂਗਰਸ ਲਈ ਘਾਟਾ ਆ? ਦੇਖੋ ਜੀ, ਘਾਟਾ ਤਾਂ ਜਿਹੜਾ ਹੁੰਦਾ ਪਾਉਂਦੇ, ਇੱਕ ਵੋਟ ਚਲੀ ਜਾਵੇ ਜੇ ਸਿਆਣਾ ਬੰਦਾ ਤਾਂ ਉਹ ਸਮਝਦਾ ਵੀ ਇੱਕ ਵੋਟ ਦਾ ਵੀ ਘਾਟਾ ਜੀ, ਪਰ ਮੈਂ ਨਹੀਂ ਸਮਝਦਾ ਵੀ ਕਾਂਗਰਸ ਜਿਹੜੀ ਜਮਾਤ ਹੈ, ਕਾਂਗਰਸ ਪਾਰਟੀ ਇੰਟੈਕਟ ਹੈ, ਓਪਰਚੁਨਿਸਟ ਲੋਕ ਜ਼ਰੂਰ ਉਹਨਾਂ ਦੇ ਨਾਲ ਗਏ ਨੇ ਜਿਹੜੇ ਕੁਛ ਓਪਰਚੁਨਿਟੀ ਭਾਲਦੇ ਨੇ, ਕਿਤੇ ਨਾ ਕਿਤੇ ਭਾਲਦੇ ਨੇ ਬਈ ਉਹਨਾਂ ਦਾ ਸਵਾਰਥ ਜੁੜਿਆ ਹੋਇਆ, ਜਿੱਥੇ ਉਹ ਜੋ ਲੋਕ ਹੈਗੇ ਨੇ ਉਹ ਚਾਹੁੰਦੇ ਨੇ ਬਈ ਕਿਤੇ ਨਾ ਕਿਤੇ ਸਾਡਾ ਫਾਇਦਾ ਹੁੰਦਾ, ਉਹ ਨਾਲ ਹੀ ਬਸਤਾ ਚੱਕ ਕੇ ਤੁਰੇ ਜਾਂਦੇ ਹੁੰਦੇ ਨੇ, ਤੁਹਾਨੂੰ ਪਤਾ ਹਿਸਾਬ ਕਿਤਾਬ। ਅਤੇ ਜਿਹੜਾ ਜਿਹਨੇ ਸੇਵਾ ਕਰਨੀ ਹੈ ਜੀ, ਜਿਹਨੇ ਲੋਕਾਂ ਦੀ ਸੇਵਾ ਕਰਨੀ ਹੈ, ਉਹਨੂੰ ਨਾ ਤਾਂ ਅਹੁਦੇ ਮੈਟਰ ਕਰਦੇ ਹੈ, ਨਾ ਉਹਨੂੰ ਕਿਤੇ ਇਹ ਮੈਟਰ ਕਰਦਾ ਕਿ ਮੇਰੀ ਕੀ ਪੋਜੀਸ਼ਨ ਹੈ,
ਮੈਨੂੰ ਕੀ ਹੈ। ਬੰਦਾ ਇੱਕ ਥਾਂ 'ਤੇ ਖੜ ਕੇ ਜਦੋਂ ਸੇਵਾ ਕਰਦਾ ਹੈ, ਸੇਵਾ ਵਾਸਤੇ ਤੁਸੀਂ ਕਿਸੇ ਵਾਸਤੇ ਚੰਗੇ ਕੰਮ ਵਾਸਤੇ ਜਾਂਦੇ ਹੋ, ਕਿਸੇ ਅਫਸਰ ਨੂੰ ਫੋਨ ਕਰਦੇ ਹੋ, ਕਿਉਂ ਨਹੀਂ ਕਰੂਗਾ? ਬਿਲਕੁਲ ਉਹ ਕਰੂਗਾ। ਪਰ ਜਦੋਂ ਨਿੱਜੀ ਸਵਾਰਥ ਜੁੜ ਜਾਂਦੇ ਨੇ, ਅਨਫੋਰਚੁਨੇਟਲੀ ਇਹ ਸਿਸਟਮ ਕੀ ਹੋ ਗਿਆ, ਇਹ ਪੈਨ, ਮੈਂ ਸਾਰੇ ਪੰਜਾਬ ਦੀ ਗੱਲ ਹੀ ਕਰਦਾ ਜਾਂ ਸਾਰੇ ਸਾਰੀ ਜਗ੍ਹਾ ਦੀ ਗੱਲ ਕਰਦਾ, ਜੀ ਜੀ, ਪੋਲੀਟਿਕਸ ਨੂੰ ਲੋਕਾਂ ਨੇ ਪ੍ਰੋਫੈਸ਼ਨ ਬਣਾ ਲਿਆ ਔਰ ਲੋਕ ਸਮਝਦੇ ਨੇ ਬਈ ਇਹ ਇੱਕ ਬਿਜ਼ਨਸ ਮਾਡਲ ਹੈ, ਇਹਦੇ ਵਿੱਚ ਤੁਸੀਂ ਇਨਵੈਸਟ ਕਰੋ ਅਤੇ ਫਿਰ ਇਹਦੇ 'ਚੋਂ ਕੱਢੋ। ਹਰ ਕੋਈ ਇਹਦੇ 'ਚ ਆ ਰਿਹਾ ਇਸ ਵੇਲੇ ਜਿਹੜਾ ਇਸ 'ਚੋਂ ਕੱਢਣਾ ਚਾਹੁੰਦਾ, ਅਤੇ ਜਿਹੜਾ ਇਸ ਤੋਂ ਕੱਢਣਾ ਚਾਹੁੰਦਾ ਉਹਦੇ ਪੈਰ ਨਹੀਂ ਹੁੰਦੇ, ਉਹਦੇ ਸਟੇਕਸ ਨਹੀਂ ਹੁੰਦੇ। ਉਹਨੂੰ ਐਂ ਹੁੰਦਾ ਹਮੇਸ਼ਾ ਬਈ ਯਾਰ ਇਸ ਦੁਕਾਨ 'ਤੇ ਸੌਦਾ ਨਹੀਂ ਮਿਲਿਆ, ਹੁਣ ਅਗਲੀ 'ਤੇ ਚੱਲੀਏ, ਅਗਲੀ 'ਤੇ ਚੱਲੀਏ, ਉੱਥੇ ਬ੍ਰਾਂਡਡ ਗੁੱਡਸ ਮਿਲ ਜਾਣਗੀਆਂ, ਉਹ ਫਲਾਨਾ ਅੱਗੇ ਆ ਜੂਗਾ, ਉਹਦੇ ਨਾਲ ਜੁੜ ਜਾਵਾਂਗੇ, ਫਿਰ ਉੱਥੋਂ ਅੱਗੇ ਚਲੇ ਜਾਵਾਂਗੇ। ਹੁਣ ਆਪ ਦਾ ਲੈ ਲਓ ਤੁਸੀਂ ਜੀ, ਆਪ ਨੇ ਕੀ ਕੀਤਾ? ਆਪ ਦਾ ਸਭ ਤੋਂ ਪਹਿਲਾਂ ਦਾ ਜਿਹੜਾ ਉਹਨਾਂ ਦਾ ਮੇਜਰ ਬ੍ਰਾਂਡ ਹੈ ਕੇਜਰੀਵਾਲ ਜੀ, ਉਹ ਆਪ ਹੀ ਉਹਨਾਂ ਦੇ ਪੈਰ ਹੈਣਗੇ, ਠੀਕ ਹੈ। ਉਹਨਾਂ ਨੇ ਆ ਕੇ ਪੰਜਾਬ ਦੇ ਵਿੱਚ ਇੱਕ ਪਿਛਲੇ ਵਾਰੀ ਜਦੋਂ ਆਏ ਜੀ, ਔਰ ਬੜਾ ਲੋਕਾਂ ਨੇ ਹੁੰਗਾਰਾ ਦਿੱਤਾ ਉਹਨਾਂ ਨੂੰ। ਉਸ ਤੋਂ ਬਾਅਦ ਜਦੋਂ ਇਲੈਕਸ਼ਨ ਹੋਏ, ਇਲੈਕਸ਼ਨਾਂ ਦੇ ਵਿੱਚ ਲੰਮੀ ਹਲਕੇ ਦੀ ਮੈਂ ਗੱਲ ਕਰਦਾ, ਮੈਂ ਹੋਰ ਕਿਸੇ ਹਲਕੇ ਦੀ ਗੱਲ ਨਹੀਂ ਕਰਦਾ, ਇੱਥੇ ਇਹਨਾਂ ਨੂੰ 20 ਤੋਂ 22 ਹਜ਼ਾਰ ਵੋਟ ਪਈ ਸੀ ਜੀ। ਕੈਪਟਨ ਸਾਹਿਬ, ਕੈਪਟਨ ਮਹਾਰਾਜਾ ਅਮਰਿੰਦਰ ਸਿੰਘ ਇਲੈਕਸ਼ਨ ਲੜ ਰਹੇ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੜ ਰਹੇ ਸੀ, ਔਰ ਉੱਧਰ ਸਰਦਾਰ ਜਰਨੈਲ ਸਿੰਘ ਸੀ, ਉਹ ਲੜ ਰਹੇ ਸੀ। 20-22 ਹਜ਼ਾਰ ਵੋਟ ਪੈ ਗਈ। ਚਲੋ, ਪਾਰਟੀ ਨੂੰ ਸਰਕਾਰ ਨਹੀਂ ਬਣੀ, ਲੀਡਰ ਆਫ ਓਪੋਜੀਸ਼ਨ ਬਣ ਗਏ, ਪਾਰਟੀ ਓਪੋਜੀਸ਼ਨ ਮੇਨ ਪਾਰਟੀ ਬਣ ਗਈ। ਲੰਮੀ ਹਲਕੇ ਦੇ ਵਿੱਚ ਉਹਨਾਂ ਨੇ 5 ਸਾਲਾਂ ਦੇ ਵਿੱਚ ਕੋਈ ਮੀਟਿੰਗ ਨਹੀਂ ਕੀਤੀ, ਉਹਨਾਂ ਦਾ ਕੋਈ MLA ਨਹੀਂ ਆਇਆ, ਲੋਕਾਂ ਨਾਲ ਆ ਕੇ ਕਿਸੇ ਨੇ ਵਾਰਤਲਾਪ ਭੁੱਲੀ ਗਏ, ਯਾਨੀ ਕਿ ਹਲਕੇ ਭੁੱਲੀ ਗਏ, ਕਿਉਂਕਿ ਉਹਨਾਂ ਨੇ ਤਾਂ ਡੱਬਾ ਰੱਖਿਆ ਸੀ। ਜੇ ਡੱਬੇ 'ਚ ਜਿੱਤਿਆ ਤਾਂ ਠੀਕ ਸੀ, ਜੇ ਨਹੀਂ ਜਿੱਤੇ ਤਾਂ ਚਲੋ ਸਾਫ਼ ਹੋ ਗਿਆ। ਪਰ ਜਿੱਤਣ ਦੀ ਗੱਲ ਕਰੀਏ, ਲੰਬੀ ਹਲਕੇ ਤੋਂ ਜਿੱਤ ਕਿੰਨੀ ਕੁ ਸੰਭਵ ਆ ਅਕਾਲੀਆਂ ਦੇ ਖਿਲਾਫ ਕਿਸੇ ਹੋਰ ਪਾਰਟੀ ਲਈ? ਨਥਿੰਗ ਇਜ਼ ਇੰਪੋਸੀਬਲ ਜੀ, ਮੈਂ ਤਾਂ ਇਹ ਕਹਿੰਦਾ ਹਰ ਚੀਜ਼ ਪੋਸੀਬਲ ਹੈ। ਔਰ ਜਦੋਂ ਲੋਕਾਂ ਦਾ ਇਹ ਡੈਮੋਕ੍ਰੇਸੀ ਦਾ ਖੂਬਸੂਰਤੀ ਇਹ ਹੈ ਵੀ ਜੇ ਲੋਕਾਂ ਦਾ ਮਨ ਬਦਲ ਜੇ ਤਾਂ ਉਹਨਾਂ ਨੂੰ ਕੋਈ ਨਹੀਂ ਰੋਕ ਸਕਦਾ। ਜਗਪਾਲ ਜੀ ਨੇ ਟਿਕਟ ਫਿਰ ਆਪ ਮੰਗੀ ਸੀ ਕਿ ਪਾਰਟੀ ਨੇ ਦਿੱਤੀ? ਹਾਂ, ਮੈਂ ਟਿਕਟ ਆਪ ਮੰਗੀ ਸੀ, ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕਰਨਾ ਚਾਹੁੰਦਾ, ਕਿਉਂਕਿ ਸਾਨੂੰ ਹੁਕਮ ਸੀ ਸਾਡੇ ਪਿਤਾ ਜੀ ਦਾ ਵੀ ਲੋਕਾਂ ਦੀ ਸੇਵਾ ਇੱਥੇ ਕਰਨੀ ਹੈ। ਮੈਨੂੰ 12 ਦੇ ਵਿੱਚ ਮਾਨਸਾ ਤੋਂ ਟਿਕਟ ਮਿਲ ਗਈ ਸੀ, ਔਰ ਉਹ ਫਿਰ ਲਾਸਟ ਮਿੰਟ 'ਤੇ ਪਾਰਟੀ ਨੇ ਐਡਜਸਟਮੈਂਟ ਕਰਕੇ ਅਤੇ ਉਹ ਮੈਨੂੰ ਡਿਨਾਈ ਕਰਤੀ ਸੀ, ਔਰ ਫਿਰ ਮੈਂ ਪਾਰਟੀ 'ਚ ਲੱਗਿਆ ਰਿਹਾ, ਕੋਈ ਐਸੀ ਗੱਲ ਨਹੀਂ। ਠੀਕ ਹੈ, ਅਤੇ ਪਾਰਟੀ ਦੇ ਵਿੱਚ ਮੈਂ ਯੂਥ ਕਾਂਗਰਸ 'ਚ ਬੜਾ ਕੰਮ ਕੀਤਾ। ਤੁਹਾਨੂੰ ਪ੍ਰਧਾਨ ਬਣਾਉਂਦੇ ਉਹਨਾਂ ਦੇ ਸ਼ਰਤ ਰਹਿ ਗਏ ਸੀ ਨਾ ਜੀ, ਪ੍ਰਧਾਨ ਦਾ। ਚਲੋ, ਸਿਚੁਏਸ਼ਨਸ ਹੁੰਦੀਆਂ ਨੇ ਜੀ, ਅਤੇ ਇਹ ਮੁਕੱਦਰ ਹੁੰਦੇ ਨੇ, ਬੰਦੇ ਨੂੰ ਆਪਦਾ ਕੰਮ 'ਤੇ ਕਿਰਤ ਕਰਦੇ ਤੁਰੇ ਜਾਣਾ ਚਾਹੀਦਾ। ਬਿਲਕੁਲ ਬਿਲਕੁਲ, ਜੇ ਲਿਖਿਆ ਤਾਂ ਮਿਲ ਜਾਣਾ, ਜੇ ਨਹੀਂ ਲਿਖਿਆ ਤਾਂ ਨਹੀਂ ਮਿਲਣਾ। ਨਹੀਂ, ਕੀ ਪਾਰਟੀ ਨੂੰ ਕੀ ਕਿਹਾ ਵੀ ਬਾਦਲਾਂ ਖਿਲਾਫ ਲੜਨਾ? ਮੈਂ ਇਹ ਗੱਲ ਕਹੀ, ਮੈਨੂੰ ਉਦੋਂ ਕੈਪਟਨ ਮਹਾਰਾਜਾ ਅਮਰਿੰਦਰ ਸਿੰਘ ਸੀਗੇ ਚੀਫ ਮਿਨਿਸਟਰ ਜੀ, ਔਰ ਜਦੋਂ ਇਹ ਆਪ 'ਚ ਚਲੇ ਗਏ ਸਾਡੇ ਹਲਕਾ ਇੰਚਾਰਜ ਅਤੇ ਕਾਂਗਰਸ ਦੇ ਇੱਥੋਂ, ਉਸ ਤੋਂ ਬਾਅਦ ਹੋਇਆ ਕਿ ਮੈਂ ਉਹਨਾਂ ਨੂੰ ਜਾ ਕਿਹਾ ਜੀ ਵੀ ਮੈਂ ਟਾਈਮ ਥੋੜ੍ਹਾ ਰਹਿ ਗਿਆ ਅਤੇ ਮੈਨੂੰ ਟਾਈਮ ਦਿਓ ਅਤੇ ਮੈਂ ਥੋੜ੍ਹੇ ਜਿਹੇ ਕੋਈ ਫੰਡ ਫੁੰਡਸ ਲੈ ਕੇ ਅਤੇ ਕੰਮ ਕਰ ਸਕਾਂ ਅਤੇ ਲੋਕਾਂ ਦਾ ਕੁਛ ਸਵਾਰ ਸਕਾਂ। ਕੁਛ ਵੀ ਨਹੀਂ ਹੋਇਆ ਸਾਡੇ ਹਲਕੇ 'ਚ। ਅੱਛਾ, ਅਤੇ ਗਾਂਹ ਤਾਂ ਪਾਰਟੀ ਨੇ ਤਾਂ ਲੜਨਾ ਹੀ ਲੜਨਾ, ਔਰ ਮੈਂ ਉੱਥੋਂ ਲੜਨਾ ਚਾਹੁੰਦਾ, ਔਰ ਉਹਨਾਂ ਨੇ ਮੈਨੂੰ ਇਹ ਫੈਕਟ ਹੈ, ਉਹਨਾਂ ਨੇ ਕਿਹਾ ਵੀ ਕੋਈ ਹੋਰ ਹਲਕਾ ਦੇਖ ਲਓ ਜੇ ਤੁਸੀਂ ਕਰਨਾ, ਕਿਉਂ ਉਸ ਜਗ੍ਹਾ 'ਤੇ ਜਾ ਕੇ? ਇਹ ਕਿਹਨਾਂ ਨੇ ਕਹੀ ਗੱਲ? ਕੈਪਟਨ ਮਹਾਰਾ ਸਾਹਿਬ ਨੇ ਕਹੀ। ਅੱਛਾ, ਕੈਪਟਨ ਅਮਰਿੰਦਰ ਨੇ ਆਪ ਕਹੀ? ਆਪ ਕਹੀ, ਮੈਂ ਸਰ ਮੇਰਾ ਉਹ ਹੈ ਜੀ ਉਹਨਾਂ ਨਾਲ, ਠੀਕ ਹੈ, ਪਿਆਰ ਹੈ ਸਾਰਾ। ਮੇਰਾ ਇੱਕ ਸਵਾਲ ਹੈ, ਇਹ ਉਹਨਾਂ ਨੇ ਕਿਤੇ ਅਕਾਲੀਆਂ ਦਾ ਪੱਖ ਪੂਰਦੇ ਤਾਂ ਨਹੀਂ, ਕਿਉਂਕਿ ਆਪ ਇਲੈਕਸ਼ਨ ਲੜਨ ਆਏ ਸੀ? ਨਹੀਂ ਨਹੀਂ, ਪੱਖ ਪੂਰਦੇ ਨੇ, ਉਹਨਾਂ ਦਾ ਕਹਿਣ ਦਾ ਮਤਲਬ ਸੀਗਾ ਕਿ ਵੱਡੇ ਜਿਹੜੀ ਹੈ ਕਿ ਹੋ ਸਕਦਾ ਲਾਸਟ ਮਿੰਟ 'ਤੇ ਉੱਥੇ ਕੋਈ ਵੱਡਾ ਲੀਡਰ ਉਤਾਰਨਾ ਪੈ ਜਾਵੇ ਜਾਂ ਕੁਛ ਹੋਰ ਕਰਨਾ ਪੈ ਜਾਵੇ, ਲੜਾਈ ਸਖਤ ਹੈ, ਔਰ ਕੀ ਪਤਾ ਵੀ ਮੇਰੀ ਬੜੀ ਇਮੇਜ ਜਿਹੜੀ ਬਣਾ ਰੱਖੀ ਜੀ ਬੜੀ ਸੋਫਟ ਜੀ ਬਣਾ ਰੱਖੀ ਹੈ ਜੀ, ਉਹ ਕਿਤੇ ਆਪਦੇ ਬੱਚਿਆਂ ਵਾਂਗੂ ਸਮਝਦੇ ਰਹੇ ਨੇ ਸਾਨੂੰ, ਔਰ ਉਹਨਾਂ ਨੂੰ ਕਿਤੇ ਲੱਗਿਆ ਵੀ ਐਵੇਂ ਕਿਤੇ ਉਸ ਤੋਂ ਨਾ ਗੱਲ 'ਚ। ਪਰ ਇਹ ਵਾਕਈ ਕਹਿੰਦਾ ਕਹਿੰਦਾ ਜਗਪਾਲ ਜੀ ਬਹੁਤ ਸ਼ਰੀਫ ਨੇ। ਨਹੀਂ, ਚਲੋ, ਇਹ ਤਾਂ ਮੈਂ ਸਮਝਦਾ ਪਰਮਾਤਮਾ ਦਾ ਦਿੱਤਾ ਉਹ ਹੈ ਵੀ ਜੋ ਲੋਕਾਂ ਦੀ ਆਪਦੇ ਕੰਡਕਟ 'ਤੇ ਤੁਰੇ ਜਾਈਦਾ ਜੀ, ਤਾਂ ਹੈਗੇ ਹੈ, ਅਤੇ ਉਹਨਾਂ ਨੂੰ ਇਹ ਲੱਗਿਆ ਵੀ ਇਸ ਕਰਕੇ। ਪਰ ਮੈਂ ਕਿਹਾ ਜੀ ਨਹੀਂ, ਮੈਂ ਉੱਥੇ ਹੀ ਲੜਨਾ, ਲੋਕਾਂ ਦੇ ਵਿੱਚ ਰਹਿਣਾ। ਉਹਨਾਂ ਨੇ ਕਿਹਾ ਗੋ ਹੈਡ, ਫਿਰ ਉਹ ਤੋਂ ਬਾਅਦ ਚੇਂਜਸ ਹੋ ਗਈਆਂ, ਹਾਲਾਤ ਬਦਲ ਗਏ। 2019 ਦੀ ਲੋਕ ਸਭਾ ਜਦੋਂ ਚੋਣ ਹੁੰਦੀ ਹੈ, ਰਾਜਾ ਵੜਿੰਗ ਬਠਿੰਡੇ ਤੋਂ ਲੜਦੇ ਨੇ, ਬਠਿੰਡਾ ਕੰਸਟੀਚੁਐਂਸੀ ਆ ਜਾਂਦਾ, ਉਦੋਂ ਕਹਿੰਦੇ ਵੋਟ ਕਾਂਗਰਸ ਦੀ ਵੱਧ ਗਈ ਇੱਥੋਂ। ਹਾਂ, ਵਧੀਆ, ਬਿਲਕੁਲ ਵਧੀਆ ਜੀ, ਐਤਕੀ ਲਾਹਾ ਲਾਉਂਗੇ, ਫਰਕ ਪਊਗਾ ਪੂਰਾ। ਪਰ ਇਹ ਜਦੋਂ ਅਸੀਂ 17 ਦੇ ਵਿੱਚ ਮੈਂ ਟਿਕਟ ਮੰਗੀ ਸੀ ਜੀ, ਮੈਂ ਆਪਦਾ ਕੰਮ ਕਰਨਾ ਸ਼ੁਰੂ ਕਰਤਾ ਸੀ, ਲੋਕਾਂ ਨਾਲ ਜੁੜਨਾ ਸ਼ੁਰੂ ਕਰਤਾ, ਠੀਕ ਹੈ, ਇਹ ਹਲਕਾ 34,000 ਤੇ ਚਲਾ ਗਿਆ ਸੀ ਥੱਲੇ ਜੀ। ਅੱਛਾ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਇਹ ਲੰਬੀ ਹਲਕੇ ਦਾ ਫਰਕ ਕਿਤੇ 5,500 ਦਾ, ਕਿਤੇ 10,000 ਦਾ, ਕਿਤੇ 12,000 ਦਾ ਰਹਿੰਦਾ ਹੁੰਦਾ ਸੀ, ਜਦੋਂ ਤੱਕ ਕਮਲ ਖਰਾਣਾ ਸਾਹਿਬ ਆਪ ਇਲੈਕਸ਼ਨ ਲੜਦੇ ਸੀ ਜਾਂ ਲੜਵਾਉਂਦੇ ਸੀ। ਕਈ ਵਾਰੀ ਹੁੰਦਾ ਸੀ MP ਦਾ ਇਲੈਕਸ਼ਨ ਹੁੰਦਾ ਸੀ, ਸਾਂਭਦੇ ਸੀ ਹਲਕਾ, ਸਾਂਭਦੇ ਸੀ, ਸਭ ਕੁਛ ਹੁੰਦਾ ਸੀ ਉਸ ਤਰੀਕੇ ਨਾਲ। ਪਰ ਉਸ ਤੋਂ ਬਾਅਦ ਜਦੋਂ ਇਹ ਹਾਲਾਤ ਆਏ ਕਿ ਸੀਟ ਦੇ ਵਿੱਚ ਜਿਹੜੇ ਹਲਕਾ ਇੰਚਾਰਜ ਸੀ ਅੱਗੇ ਲੱਗੇ ਹੋਏ ਸੀ ਮੋਦੀ ਜੀ, 2004 ਤੋਂ ਲੈ ਕੇ ਸ਼ੁਰੂ ਹੋਇਆ ਮਤਲਬ, ਅਤੇ ਇਹਨਾਂ ਦੇ ਹੁੰਦੇ
ਔਰ 34,000 ਤੋਂ ਮੁੜ ਕੇ ਫਿਰ ਇਹ 22-23,000 ਤੇ ਆਇਆ ਸੀ। ਠੀਕ ਹੈ। ਜਦੋਂ ਕੈਪਟਨ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਲੜੇ ਸੀਗੇ, ਉਸ ਤੋਂ ਬਾਅਦ ਇਹ ਜਿਹੜਾ ਹੁਣ ਹੈ ਹਲਕਾ, ਇਹ ਰਾਜਾ ਵੜਿੰਗ ਜੀ ਲੜੇ ਨੇ ਜੀ ਜੀ, ਔਰ ਅਸੀਂ ਸਾਰਿਆਂ ਨੇ ਜ਼ੋਰ ਲਾਇਆ ਆਪਦਾ ਅਤੇ ਇਹ 16,000 ਤੇ ਆ ਗਿਆ। ਅਤੇ ਮੈਂ ਹੁਣ ਸਮਝਦਾ ਬਈ ਇਹ ਜਿਹੜਾ 16,000 ਵਾਲਾ ਅੰਕੜਾ ਵੀ ਖਤਮ ਹੋ ਜਾਣਾ ਅਤੇ ਜਿੱਤ ਇੱਥੇ ਕਾਂਗਰਸ ਦੀ ਹੋਣੀ। ਜਗਪਾਲ ਜੀ, ਪਰਚਿਆਂ ਦੀ ਸਿਆਸਤ ਕਿਹੋ ਜਿਹੀ ਹੈ ਇੱਥੇ ਲੰਬੀ 'ਚ? ਪਰਚਿਆਂ ਦੀ ਸਿਆਸਤ ਇਹਨਾਂ ਨੇ ਪੂਰੀ ਕੀਤੀ ਜਦੋਂ ਪਿਛਲੇ ਵਾਰੀ, ਉਦੋਂ ਪਹਿਲਾਂ ਟਾਈਮ ਸੀ, ਪਹਿਲੇ 5 ਸਾਲ ਇਹਨਾਂ ਨੇ ਬਹੁਤ ਜ਼ਿਆਦਾ ਕੀਤੀ। ਅੱਛਾ। ਫਿਰ ਇਹਨਾਂ ਨੇ ਥੋੜ੍ਹਾ ਜਿਹਾ ਨੁਕਸਾਨ ਦੇਖਿਆ ਸਾਰੇ ਪਾਸੇ, ਫਿਰ ਇਹਨਾਂ ਨੇ ਉਸ ਦੇ ਵਿੱਚ ਥੋੜ੍ਹਾ ਜਿਹਾ ਸੁਧਾਰ ਵੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਜਿਹੜਾ ਮਾਝੇ ਵਾਲੇ ਪਾਸੇ ਜਿਹੜੇ ਬੈਠੇ ਸੀ ਉਹਨਾਂ ਨੇ ਠੋਕ ਕੇ ਪਰਚੇ ਕੀਤੇ ਜੀ। ਅੱਛਾ। ਹਾਂਜੀ, ਉਹਨਾਂ ਨੇ ਉੱਥੇ ਜਿਹੜਾ ਮਤਲਬ ਨਹੀਂ ਥੱਲੇ ਆਇਆ ਤਾਂ ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਫਸਾ ਕੇ ਤੱਕ ਖਰਾਬ ਕਰਕੇ ਉਹਨੂੰ ਆਪਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਹੈ। ਖੈਰ, ਤੁਹਾਡੇ ਜਿਹੜੇ ਹਲਕਾ ਇੰਚਾਰਜ ਸੀ ਹੁਣ ਆਮ ਆਦਮੀ ਪਾਰਟੀ ਜਾ ਵੜੇ, ਕੀ ਲੱਗਦਾ ਵੀ ਆਮ ਆਦਮੀ ਪਾਰਟੀ ਟੱਕਰ ਦਊਗੀ ਲੰਬੀ 'ਚ ਦੋਵਾਂ ਧਿਰਾਂ ਨੂੰ? ਮੈਂ ਸਮਝਦਾ ਜੀ ਆਮ ਆਦਮੀ ਪਾਰਟੀ ਹੈ ਉਹ ਦੋਨਾਂ ਧਿਰਾਂ ਨੂੰ ਟੱਕਰ ਨਹੀਂ ਦੇ ਸਕਦੀ। ਅੱਛਾ। ਔਰ ਹਾਲਾਤ ਇਹ ਨੇ ਵੀ ਜਿਹੜੇ ਲੋਕ ਗਏ ਨੇ, ਜਿਹੜੇ ਗੁੰਮਰਾਹ ਵੀ ਹੋਏ ਸੀ ਉਹ ਵਾਪਸ ਆਉਣੇ ਸ਼ੁਰੂ ਹੋ ਗਏ ਨੇ। ਅੱਛਾ। ਔਰ ਇਹਨਾਂ ਦਾ ਇੱਥੇ ਕੋਈ ਇੰਨਾ ਉਹ ਵਜੂਦ ਨਹੀਂ ਰਹਿਣਾ। ਪਰ ਜਿਸ ਤਰੀਕੇ ਨਾਲ ਉਮੀਦਵਾਰ ਐਲਾਨੇ ਆ, ਜਿਹੜੇ ਤਰੀਕੇ ਨਾਲ, ਜਿਹੜੀ ਪਾਲਿਸੀ ਨਾਲ ਐਲਾਨੇ ਆ ਗਏ, ਉਹਨਾਂ ਨੇ ਮੁੱਖ ਮੰਤਰੀ ਦਾ ਉਮੀਦਵਾਰ, ਉਹ ਕਹਿੰਦੇ ਵੀ 21 ਲੱਖ ਤੋਂ ਵੱਧ ਸਾਨੂੰ ਕਾਲਾਂ ਆਈਆਂ, ਫਿਰ ਅਸੀਂ ਭਗਵੰਤ ਮਾਨ ਦਾ ਨਾਮ ਉਰੇ ਲੈ ਕੇ ਆਏ। ਤੁਹਾਨੂੰ ਨਹੀਂ ਲੱਗਦਾ ਭਗਵੰਤ ਮਾਨ ਬਹੁਤ ਵੱਡਾ ਚਿਹਰਾ ਬਣ ਗਏ ਨੇ, ਇੱਕ ਬ੍ਰਾਂਡ? ਤੁਸੀਂ ਗੱਲ ਕਰਦੇ ਹੋ ਕੇਜਰੀਵਾਲ ਦੀ ਬ੍ਰਾਂਡ ਹੀ ਬਣ ਚੁੱਕੇ? ਇਹ ਬੇਸਿਕਲੀ ਮਾਰਕੀਟਿੰਗ ਗੇਮਿਕਸ ਨੇ ਜੀ। ਜੇ ਉਹਨਾਂ ਨੇ 21 ਲੱਖ ਕਹਿਤਾ, ਉਹ ਜੇ ਉਦੋਂ ਵੱਧ ਕਹਿ ਦਿੰਦੇ ਤਾਂ ਤੁਹਾਡੇ ਕੋਲ ਕਿਹੜਾ ਕੋਈ ਸਬੂਤ ਸੀਗਾ ਬਈ ਕਿੰਨਾ ਹੈ? ਠੀਕ ਹੈ, ਐਟ ਦਾ ਐਂਡ ਆਫ ਦਾ ਡੇ ਮੈਂ ਅੱਜ ਵੀ ਇਹ ਸਮਝਦਾ ਕਿ ਜਿਹੜਾ ਭਗਵੰਤ ਮਾਨ ਜੀ ਹੈ, ਮੇਰੀ ਸੋਚ ਨਹੀਂ ਹੈ, ਮੇਰੀ ਕੋਈ ਇਨਫੋਰਮੇਸ਼ਨ ਨਹੀਂ ਜੀ, ਇਹਨਾਂ ਨੂੰ ਜਾਂ ਤਾਂ ਰਨ ਆਊਟ ਕਰ ਦੇਣਾ ਕੇਜਰੀਵਾਲ ਨੇ, ਜਾਂ ਹਿੱਟ ਵਿਕਟ ਹੋ ਜਾਣਾ ਇਹਨਾਂ ਨੇ। ਅੱਛਾ। ਇਲੈਕਸ਼ਨ ਤੋਂ ਪਹਿਲਾਂ ਤੁਸੀਂ ਦੇਖੀ ਜਾਇਓ। ਪਰ ਧੂਰੀ ਸੀਟ ਤਾਂ ਜਿਹੜੇ ਸਰਵੇ ਆ ਰਹੇ ਨੇ ਉਹ ਆ ਰਹੇ ਨੇ ਵੀ ਧੂਰੀ ਸੀਟ ਤਾਂ ਜਿੱਤ ਰਹੇ ਨੇ, ਬੜੇ ਆਰਾਮ ਨਾਲ ਜਿੱਤ ਰਹੇ ਨੇ। ਉਹ ਮੈਂ ਕਿਹਾ ਜੀ ਜਿੱਤ ਜਾਣ, ਪਰ ਸੀਐਮ ਦਾ ਜਿਹੜਾ, ਤੁਸੀਂ ਕਹਿ ਰਹੇ ਹੋ ਐਟ ਦੀ ਐਂਡ ਕੁਛ ਨਾ ਕੁਛ ਹੋ ਸਕਦਾ, ਦਾ ਜਿਹੜਾ ਖੁਆਬ ਹੈ ਉਹ ਕੇਜਰੀਵਾਲ ਜੀ ਦਾ, ਤੇ ਕੇਜਰੀਵਾਲ ਜੀ ਆਪਦਾ ਖੁਆਬ ਪੂਰਾ ਕਰਨਗੇ। ਪਰ ਕੇਜਰੀਵਾਲ ਉਹ ਕਰਨਾ ਚਾਹੁੰਦੇ ਨੇ, ਮੈਂ ਕਰਨਗੇ ਨਹੀਂ, ਕਰਨਾ ਚਾਹੁੰਦੇ ਨੇ, ਹੋਣਾ ਨਹੀਂ। ਪਰ ਕੇਜਰੀਵਾਲ ਨੇ ਸਪਸ਼ਟ ਕਿਹਾ ਸੀ ਵੀ ਮੈਂ ਪੰਜਾਬ ਦਾ ਮੁੱਖ ਮੰਤਰੀ ਬਣਨਾ ਹੀ ਨਹੀਂ, ਮੈਂ ਇਸ ਲਾਈਨ ਤੋਂ ਹੀ ਬਾਹਰ ਹਾਂ। ਉਹ ਵੈਸੇ ਪੰਜਾਬ ਪੋਲਿਟਿਕਸ ਤੋਂ ਬਾਹਰ ਨੇ ਜੀ, ਜੇ ਦੇਖਿਆ ਜਾਵੇ ਤਾਂ। ਪਰ ਗਰੰਟੀਆਂ ਉਹੀ ਦਿੰਦੇ ਨੇ ਆ ਕੇ, ਗਰੰਟੀਆਂ ਉਹੀ ਦਿੰਦੇ ਨੇ, ਹਿੰਦੀ ਪੰਜਾਬੀ ਉਹ ਨਹੀਂ ਬੋਲ ਸਕਦੇ ਜੀ। ਠੀਕ ਹੈ। ਔਰ ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਸੈਕਿੰਡ ਇਨ ਕਮਾਂਡ ਹੈ ਉਹ ਪੰਜਾਬੀ ਨਹੀਂ ਬੋਲ ਸਕਦਾ, ਜਿਹੜਾ ਥਰਡ ਇਨ ਕਮਾਂਡ ਹੈ ਉਹਨੂੰ ਲੈ ਕੇ ਇਹਨਾਂ ਨੇ ਲਾਇਆ ਮਾੜੀ ਪੰਜਾਬੀ ਉਹ ਬੋਲ ਲੈਂਦੇ ਨੇ। ਠੀਕ ਹੈ। ਔਰ ਇਹਨਾਂ ਦਾ ਜਿਹੜਾ ਏਜੰਡਾ ਹੈ ਉਹ ਏਜੰਡਾ ਪੰਜਾਬ ਹੈ ਹੀ ਨਹੀਂ, ਇਹਨਾਂ ਦਾ ਏਜੰਡਾ ਇਹ ਹੁਣ ਇੱਕ ਮੌਕਾ ਕਹਿੰਦਾ ਵੀ ਇੱਕ ਮੌਕਾ ਦੇ ਦਿਓ ਸਾਨੂੰ, ਬਈ ਇੱਕ ਮੌਕੇ 'ਚ ਪੰਜਾਬ ਨੂੰ ਸਾਫ਼ ਕਰ ਦਿਆਂਗੇ ਅਸੀਂ, ਤੁਹਾਨੂੰ ਦੁਬਾਰਾ ਨਹੀਂ ਮੰਗਾਂ ਤੁਹਾਡੇ ਕੋਲ ਆਉਂਦੇ। 2017 ਦੇ ਵਿੱਚ ਨੌਜਵਾਨਾਂ ਦੀ ਇੱਕ ਅਸੀਂ ਕਹਿ ਦਈਏ ਵੇਵ ਸੀ ਜਿਹੜੀ ਨਾਲ ਜੁੜੀ ਸੀ, ਐਤਕੀ ਵੀ ਕਿਤੇ ਨਾ ਕਿਤੇ ਉਹ ਵੇਵ ਨੌਜਵਾਨਾਂ ਦੀ ਦਿਖਦੀ ਹੋਈ ਨਜ਼ਰ ਆਉਂਦੀ, ਇਹਨਾਂ ਨੇ ਮੌਕਾ ਵੀ ਨੌਜਵਾਨਾਂ ਨੂੰ ਟਿਕਟਾਂ ਵੀ ਦਿੱਤਾ ਆ। ਤੁਹਾਨੂੰ ਲੱਗਦਾ ਨਹੀਂ ਵੀ ਜਿਹੜੀ ਨੌਜਵਾਨ ਹੈ ਉਹ ਕੇਜਰੀਵਾਲ ਜ਼ਿਆਦਾ ਖਿੱਚੀ ਜਾ ਰਹੀ ਹੈ, ਉਹ ਕਿ ਦਿੱਲੀ ਦੇ ਕੰਮ ਦਿਖਾ ਰਹੇ ਨੇ ਉਹ? ਤੁਸੀਂ ਦਿੱਲੀ ਦੇ ਕੰਮਾਂ ਦੀ ਗੱਲ ਕਰਦੇ ਹੋ ਜੀ, ਇਹ ਹੁਣ ਪਿੱਛੇ ਜੇ ਮੈਂ ਪੜ੍ਹ ਰਿਹਾ ਸੀ ਇਹਨਾਂ ਦਾ, ਇਹ ਕਹਿ ਰਹੇ ਸੀ ਵੀ ਅਸੀਂ ਰੈਵਨਿਊ ਜਨਰੇਟ ਕਰਾਂਗੇ ਐਕਸਾਈਜ਼ ਦੇ ਵਿੱਚੋਂ, ਰੈਵਨਿਊ ਜਨਰੇਟ ਕਰਾਂਗੇ, ਫਿਰ ਉਸ ਤੋਂ ਇੰਨਾ ਰੈਵਨਿਊ ਆ ਜਾਊਗਾ, ਐਕਸ ਵਾਈ ਜ਼ੈਡ ਫਿਗਰਸ ਦੇ ਰਹੇ ਸੀ। ਅਤੇ ਦਿੱਲੀ ਦੇ ਵਿੱਚ ਜਿਹੜਾ ਮਾਡਲ ਸੀ ਨਾ ਜੀ, ਉਹ ਗੌਰਮੈਂਟ ਰਨ ਲਿਕਰ ਸ਼ੋਪਸ ਦਾ ਮਾਡਲ ਸੀਗਾ, ਜਿਹੜੀ ਇਨਕਮ ਆ ਉਹ ਗੌਰਮੈਂਟ ਨੂੰ ਸਾਰੀ ਆਉਂਦੀ ਸੀ, ਦੁਕਾਨਾਂ ਤੋਂ ਜਿਹੜੀ ਸ਼ਰਾਬ ਵਿਕਦੀ ਸੀ ਨਾ ਜੀ, ਉਹਦੀ ਇਨਕਮ ਡਾਇਰੈਕਟਲੀ ਆਉਂਦੀ ਸੀ, ਕਿਸੇ ਥਰਡ ਪਾਰਟੀ ਨੂੰ ਨਹੀਂ ਜਾਂਦੀ ਸੀ। ਠੀਕ ਹੈ। ਇਹੀ ਕੇਜਰੀਵਾਲ ਜੀ ਨੇ ਅੱਜ ਤੋਂ 8 ਮਹੀਨੇ ਪਹਿਲਾਂ ਉੱਥੇ ਉਹੀ ਸਾਰੀਆਂ ਪ੍ਰਾਈਵੇਟਾਈਜ਼ ਕਰਤੀਆਂ, ਜਿੱਥੇ ਉਹ 900 ਅਤੇ ਪਤਾ ਨਹੀਂ ਕਿੰਨੀਆਂ ਸ਼ੋਪਸ ਸੀਗੀਆਂ, ਉਹ 1800 ਅਤੇ ਪਤਾ ਨਹੀਂ ਕਿੰਨੀਆਂ ਕਰਤੀਆਂ, ਨਾਲ ਉਹਨਾਂ ਦੇ ਬਾਰ ਸਕੂਲ 'ਤੇ ਜਿੰਨਾ 'ਚ ਕਹਿੰਦੇ ਜੀ ਲੜਕੀਆਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ। ਠੀਕ ਹੈ। ਇਹ ਇਹਨਾਂ ਦਾ ਮਾਡਲ ਦੇਖ ਲਓ। ਔਰ ਜਿਹੜਾ ਉੱਥੇ ਕਾਰਟਲ ਬਣਾਇਆ ਗਿਆ ਜੀ, ਸਰਕਾਰ 'ਚੋਂ ਕੱਢ ਕੇ ਪ੍ਰਾਈਵੇਟ ਸੈਕਟਰ 'ਚ ਕੀਤਾ ਗਿਆ, ਅਤੇ ਜਿਹੜੇ ਤਕੜੇ ਤਕੜੇ ਠੇਕੇਦਾਰ ਨੌਰਥ ਇੰਡੀਆ ਦੇ ਸੀਗੇ ਜਾਂ ਸਾਊਥ ਇੰਡੀਆ ਦੇ ਸੀਗੇ, ਉਹਨਾਂ ਨੇ ਉੱਥੇ ਇੱਕ ਕਾਰਟਲ ਬਣਾ ਕੇ ਅਤੇ ਉਹ ਸਾਰਾ ਠੇਕਾ ਜਿਹੜਾ ਚੱਕ ਲਿਆ, ਔਰ ਉਹ ਸਾਰਾ ਠੇਕਾ ਚੱਕ ਕੇ ਔਰ ਉਹਦੇ 'ਚੋਂ ਜਿਹੜਾ ਰੈਵਨਿਊ ਜਨਰੇਟ ਹੋਣਾ ਹੈ ਉਹ ਪੰਜਾਬ ਨਾਲ ਪੋਸਟਰ ਬਣ ਰਹੇ ਨੇ ਹੁਣ ਜਿਹੜੇ ਲੱਗ ਰਹੇ ਨੇ, ਤੁਹਾਨੂੰ ਪਤਾ, ਸਮਝ ਗਏ? ਸੋ ਇਹ ਉੱਥੇ ਦਾ ਪ੍ਰਾਈਵੇਟਾਈਜ਼ ਕਰ ਰਿਹਾ ਜੀ, ਇੱਥੇ ਪ੍ਰਾਈਵੇਟਾਈਜ਼ ਨੂੰ ਕਹਿੰਦਾ ਮੈਂ ਸਰਕਾਰੀ ਕਰ ਦੂੰਗਾ। ਸੋ ਇਹਨਾਂ ਦਾ ਮਾਡਲ ਇੱਕ ਹੀ ਹੈ, ਟੂ ਅਚੀਵ ਪਾਵਰ ਟੂ ਬਿਕਮ ਸੀਐਮ, ਔਰ ਉਹ ਦਾ ਜਿਹੜਾ ਖੁਆਬ ਜਿਹੜਾ ਮੇਨ ਹੈ ਐਟ ਦਾ ਐਂਡ ਆਫ ਦਾ ਡੇ ਉਹ ਸਫਲ ਨਹੀਂ ਹੋਣਾ। ਪਰ ਨਹੀਂ, ਜਿਸ ਤਰੀਕੇ ਦੇ ਨਾਲ ਉਹ ਰੈਵਨਿਊ ਜਨਰੇਟ ਕਰਨ ਦੀ ਗੱਲ ਕਰਦੇ ਨੇ, ਜਿਸ ਤਰੀਕੇ ਦੇ ਨਾਲ ਉਹ ਗਰੰਟੀਆਂ ਦੇ ਕੇ ਕਹਿੰਦੇ ਨੇ ਕਿ ਅਸੀਂ ਕਰਜ਼ਾ ਨਹੀਂ ਵਧਾਉਣਾ, ਅਸੀਂ ਦਿੱਲੀ ਦਾ ਬਜਟ ਵਧਾਇਆ ਆ ਤਾਂ ਪੰਜਾਬ ਦਾ ਬਜਟ ਵਧਾ ਕੇ ਦਿਖਾਵਾਂਗੇ, ਕਰਜ਼ਾ ਜਿਹੜਾ ਕਿ ਅਕਾਲੀਆਂ ਅਤੇ ਕਾਂਗਰਸੀਆਂ ਦੋਵਾਂ ਦਾ ਨਾਂ ਲਾ ਕੇ ਕਹਿੰਦੇ ਨੇ ਵੀ ਜਿਨ੍ਹਾਂ ਨੇ ਪੰਜਾਬ 'ਤੇ ਕਰਜ਼ਾ ਚੜ੍ਹਾਇਆ ਉਹ ਕਰਜ਼ਾ ਵੀ ਖਤਮ ਕਰਾਂਗੇ। ਤੁਹਾਨੂੰ ਲੱਗਦਾ ਨਹੀਂ ਵੀ ਇਹ ਇੱਕ ਹੋ ਸਕਦਾ? ਇਹ ਦੇਖੋ, ਮੈਨੂੰ ਲੱਗਣਾ ਜਾਂ ਨਾ ਲੱਗਣਾ,
ਇਹ ਤਾਂ ਬੜਾ ਸਿੰਪਲ ਜਿਹਾ ਤਰੀਕਾ। ਮੈਂ ਤਾਂ ਇਹਨਾਂ ਪਾਰਟੀਆਂ ਨੂੰ ਜਿਹੜੇ ਇਹ ਕਹਿੰਦੇ ਨੇ, ਇਹਨਾਂ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਅਸੀਂ ਤੁਹਾਨੂੰ ਫਾਈਨੈਂਸ਼ੀਅਲ ਇਸ਼ੂ ਹੈ ਨਾ ਜੀ, ਜੀ ਜੀ ਜੀ, ਔਰ ਇੱਥੇ ਫਾਈਨੈਂਸ਼ੀਅਲ ਐਕਸਪਰਟਸ ਬਿਠਾ ਲੈਣ, ਉਹਨਾਂ ਨੂੰ ਆਪਦਾ ਐਕਸਪਲੇਨ ਕਰ ਦੇਣ ਔਰ ਓਪਨ ਡਿਬੇਟ ਕਰ ਲੈਣ ਉਸ ਦੇ ਉੱਤੇ ਬਈ ਇਹ ਕਿਵੇਂ ਕਰਕੇ ਦਿਖਾ ਦੇਣਗੇ, ਕਿਵੇਂ ਕਰਨਗੇ। ਜੇ ਉਹ ਇਹਨਾਂ ਦਾ ਮੈਨੀਫੈਸਟੋ ਪਾਸ ਕਰ ਦਿੰਦੇ ਨੇ, ਉਹ ਕਹਿੰਦੇ ਨੇ ਨਾ, ਉਹ ਕਹਿੰਦੇ ਨੇ ਕਹਿੰਦੇ ਮਾਫੀਆ ਬਹੁਤ ਚੱਲਦਾ, ਰੇਤਾ ਮਾਫੀਆ, ਉਹ 'ਚ ਪੈਸਾ ਜਿਹੜਾ ਕਿ ਸਰਕਾਰੀ ਬੰਦਿਆਂ ਦੀਆਂ ਮੰਤਰੀਆਂ ਦੀ ਜੇਬਾਂ ਜਾਂਦਾ, ਉਹ ਸਰਕਾਰ ਦੇ ਖਜ਼ਾਨੇ ਜਾਏਗਾ। ਫਿਰ ਚਾਹੇ ਕੇਬਲ ਮਾਫੀਆ ਉਹ ਖਤਮ ਕਰਾਂਗੇ, ਟਰਾਂਸਪੋਰਟ ਮਾਫੀਆ ਉਹ ਖਤਮ ਕਰਾਂਗੇ, ਉਹ ਜਿੰਨੇ ਮਾਫੀਆਜ਼ ਗਣਾਉਂਦੇ ਨੇ ਉਹ ਸਾਰੇ ਖਤਮ ਕਰਕੇ ਉਹ ਪੈਸਾ ਸਾਰੇ ਦਾ ਸਾਰਾ ਅਸੀਂ ਸਰਕਾਰ ਦੇ ਖਜ਼ਾਨੇ 'ਚ ਪਾਵਾਂਗੇ ਅਤੇ ਫਿਰ ਜਿਹੜਾ ਕਿ ਕਰਜ਼ਾ ਲੈ ਜੂਗਾ। ਇਹ ਜਿਹੜੀਆਂ ਗੱਲਾਂ ਕਰਨ ਵਾਲੀਆਂ ਨੇ ਜੀ, ਇਹ ਸ਼ਬਦ ਹੀ ਰਿਪਲੇਸ ਹੋ ਜਾਂਦੇ ਆ। ਇੱਥੇ ਇੱਥੇ ਮਾਫੀਆ, ਉੱਥੇ ਕਾਰਪੋਰੇਸ਼ਨ ਬਣ ਜੂਗੀ, ਫਿਰ ਤੁਸੀਂ ਇਹਨਾਂ ਨੇ ਸ਼ਬਦ ਹੀ ਰਿਪਲੇਸ ਕਰ ਦੇਣੇ ਆ, ਹੋਰ ਕੁਛ ਨਹੀਂ ਹੋਣਾ। ਇਹ ਸਿਸਟਮ ਉਹੀ ਰਹਿਣਾ ਤੁਸੀਂ, ਸਿਸਟਮ ਨੂੰ ਜੇ ਚੇਂਜ ਕਰਨਾ ਤਾਂ ਬਹੁਤ ਕੁਛ ਕਰਨਾ ਪੈਣਾ ਜੀ। ਜੋ ਸਿਸਟਮ ਨੂੰ ਚੇਂਜ ਕਰਨਾ ਨਾ, ਇਹ ਬਾਹਰ ਬੈਠ ਕੇ ਗੱਲਾਂ ਕਰਨੀਆਂ ਬੜੀਆਂ ਸੌਖੀਆਂ ਹੁੰਦੀਆਂ ਨੇ। ਔਰ ਇਹ ਫਿਗਰਸ ਜਿਹੜੇ ਹੁਣ ਇੱਥੇ ਕਹਿੰਦੇ ਵੀ ਅਸੀਂ ਪ੍ਰਾਈਵੇਟਾਈਜ਼ ਕਰ ਦਿਆਂਗੇ, ਸਰਕਾਰੀ ਕਰ ਲਾਂਗੇ ਸਾਰਾ ਕੰਮ, ਉੱਥੇ ਪ੍ਰਾਈਵੇਟਾਈਜ਼ ਕਰੀ ਜਾਂਦੇ ਨੇ। ਉੱਥੋਂ ਦਾ ਰੈਵਨਿਊ ਤਾਂ ਉੱਥੇ ਚੀਫ ਮਿਨਿਸਟਰ ਨੇ, ਇਹਨਾਂ ਦੇ ਪਾਵਰਸ ਕੀ ਨੇ ਇਹਨਾਂ ਕੋਲ? ਇਹ ਹੀ ਵਾਂਟਸ ਕਿ ਪੰਜਾਬ ਦੇ ਉੱਤੋਂ ਜਿਹੜਾ ਉਹਦਾ ਕੇਜਰੀਵਾਲ ਜੀ ਦਾ ਐਕਚੁਅਲ ਮਾਡਲ ਹੈ, ਜਿਹੜਾ ਉਹਨਾਂ ਦਾ ਥੋਟ ਪ੍ਰੋਸੈਸ ਹੈ, ਉਹ ਇਹ ਹੈਗਾ ਕਿ ਉਹ ਦਿੱਲੀ ਤੋਂ ਟਬੂਸੀ ਮਾਰ ਕੇ ਪੰਜਾਬ 'ਚ ਆਉਣਾ ਚਾਹੁੰਦੇ ਨੇ, ਪੰਜਾਬ 'ਚੋਂ ਇੱਥੋਂ ਸਾਰਾ ਕੁਛ ਖਿੱਚ ਕੇ ਦੂਜੇ ਸਟੇਟ 'ਚ ਜਾ ਕੇ ਆਪਦੇ ਇਲੈਕਸ਼ਨ ਲੜਨਾ ਚਾਹੁੰਦੇ ਨੇ। ਠੀਕ ਹੈ, ਉਹਨਾਂ ਨੂੰ ਸਭ ਤੋਂ ਜ਼ਿਆਦਾ ਅੱਜ ਜੇ ਜ਼ਰੂਰਤ ਹੈ, ਜੇ ਗੱਡੀ ਨੂੰ ਤੇਲ ਦੀ ਜ਼ਰੂਰਤ ਹੈ ਨਾ ਜੀ ਚੱਲਣ ਵਾਸਤੇ ਔਰ ਆਪਦਾ ਸਫ਼ਰ ਤੈਅ ਕਰਨ ਵਾਸਤੇ, ਅਤੇ ਕੇਜਰੀਵਾਲ ਜੀ ਨੂੰ ਪੈਸੇ ਦੀ ਜ਼ਰੂਰਤ ਹੈ ਪ੍ਰਾਈਮ ਮਿਨਿਸਟਰ ਬਣਨ ਵਾਸਤੇ। ਠੀਕ ਹੈ, ਔਰ ਉਹਦੇ ਵਿੱਚ ਪੰਜਾਬ ਦੂਸਰੇ ਸਟੇਟ ਕਹਿ ਰਹੇ ਹੋ ਵੀ ਪੈਸਾ ਉਹ ਪੰਜਾਬ ਤੋਂ ਲੈ ਕੇ ਜਾਣਗੇ, ਪੈਸਾ ਲੈ ਜਾ 100% ਲੈ ਕੇ ਜਾਣਗੇ, ਇਹ ਗੱਲਾਂ ਨੇ ਜੀ ਉਹਨਾਂ ਦੀਆਂ। ਅੱਛਾ, ਕੇਜਰੀਵਾਲ ਦਾ ਦਿੱਲੀ ਮਾਡਲ ਜੋ ਪ੍ਰਚਾਰ ਰਹੇ ਨੇ, ਅਤੇ ਨਵਜੋਤ ਸਿੰਘ ਸਿੱਧੂ ਦਾ ਪੰਜਾਬ ਮਾਡਲ ਜਿਹੜਾ ਹਜੇ ਆਉਣਾ ਹੈ, ਹਾਲਾਂਕਿ ਵੱਡੇ ਵੱਡੇ ਐਲਾਨ ਉਹ ਕਰ ਰਹੇ ਨੇ, ਉਹਨਾਂ ਨੇ ਕੁੜੀਆਂ ਵਾਸਤੇ ਔਰਤਾਂ ਵਾਸਤੇ ਬਹੁਤ ਵੱਡੇ ਐਲਾਨ ਕੀਤੇ, ਉਹ ਫ੍ਰੀ ਵੀਜ਼ ਵਾਲੇ, ਉਹ ਵੀ ਕਿਤੇ ਨਾ ਕਿਤੇ ਪੰਜਾਬ ਦੇ ਖਜ਼ਾਨੇ ਦੇ ਭਾਰ ਲੱਗਦਾ, ਦੋਵਾਂ 'ਚ ਫਰਕ ਕੀ ਹੈ? ਸਿੱਧੂ ਸਾਹਿਬ ਦਾ ਜਿਹੜਾ ਮਾਡਲ ਹੈ ਨਾ ਜੀ, ਉਹ ਸੱਚਾਈ ਦਾ ਮਾਡਲ ਹੈ। ਉਹਦੇ ਟਰਮਸ ਤੁਸੀਂ ਕੁਛ ਵੀ ਕਰ ਲਓ, ਉਹਨੂੰ ਆਰਟੀਕੂਲੇਟ ਕਰਕੇ ਕਿਸੇ ਤਰੀਕੇ ਨਾਲ ਵੀ ਤੁਸੀਂ ਕਹਿ ਸਕਦੇ ਹੋ, ਜਿਹੜਾ ਬੋਟਮ ਲਾਈਨ ਹੈ ਜੀ, ਉਹ ਇਹ ਕਹਿ ਰਹੇ ਨੇ ਵੀ ਇਮਾਨਦਾਰੀ ਅਤੇ ਸੱਚਾਈ ਹੈ ਜਿਹੜੀ, ਉਹ ਹੋਣੀ ਬਹੁਤ ਜ਼ਰੂਰੀ ਹੈ ਜੇ ਪੰਜਾਬ ਨੂੰ ਅੱਗੇ ਲੈ ਕੇ ਜਾਣਾ। ਤਾਂ ਉਸ ਦੇ ਵਿੱਚ ਸਾਰੀਆਂ ਚੀਜ਼ਾਂ ਆ ਜਾਂਦੀਆਂ ਨੇ, ਔਰ ਉਹਨਾਂ ਦਾ ਜਿਹੜਾ ਸਟ੍ਰੈਸ ਹੈ ਬੇਸਿਕਲੀ ਉਹ ਇਸ 'ਤੇ ਹੈ ਕਿ ਇਮਾਨਦਾਰ ਅਤੇ ਸੱਚ ਜਿਹੜੀ ਸੱਚਾਈ ਹੈ, ਇਹਦਾ ਹੋਣਾ ਬਹੁਤ ਜ਼ਰੂਰੀ ਹੈ ਜੇ ਕਿਸੇ ਨੇ ਪੰਜਾਬ ਨੂੰ ਅੱਗੇ ਲੈ ਕੇ ਜਾਣਾ। ਤਾਂ ਔਰ ਅਨਫੋਰਚੁਨੇਟਲੀ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਇਹ ਸਮਝਣ ਦੀ ਲੋੜ ਹੈ ਵੀ ਉਹ ਇਸ ਮਾਡਲ ਨੂੰ ਸਮਝਣ, ਔਰ ਸੱਚ 'ਤੇ ਖੜ ਕੇ ਔਰ ਆਪਦੇ ਫਰਜ਼ ਵੀ ਸਮਝਣੇ ਚਾਹੀਦੇ ਨੇ ਵੀ ਸਾਡੇ ਵੀ ਕੀ ਫਰਜ਼ ਨੇ। ਅੱਜ ਹੱਕ ਸਭ ਨੂੰ ਪਤਾ ਹੈ ਜੀ, ਪਰ ਫਰਜ਼ ਨਹੀਂ ਪਤਾ, ਇਹ ਇੱਕ ਟ੍ਰੈਜਡੀ ਹੈ। ਅਤੇ ਜੇ ਫਰਜ਼ ਪਤਾ ਹੋਣ ਤਾਂ ਮੈਂ ਸਮਝਦਾ ਹੱਕ ਆਪੇ ਮਿਲਣੇ ਸ਼ੁਰੂ ਹੋ ਜਾਣ। ਏਜੰਡਾ ਦੱਸ ਦਿਓ ਜਾਂਦੇ ਜਾਂਦੇ ਆਪਦਾ ਲੰਬੀ ਹਲਕੇ ਲਈ, ਖਾਸ ਤੌਰ 'ਤੇ ਜਗਪਾਲ ਸਿੰਘ ਦਾ ਖੁਦ ਦਾ ਏਜੰਡਾ ਕੀ ਹੈ? ਸਭ ਤੋਂ ਪਹਿਲਾਂ ਤਾਂ ਲੋਕਾਂ ਦਾ ਇੱਜ਼ਤ ਮਾਨ ਸਤਿਕਾਰ ਜਿਹੜਾ ਹੈਗਾ ਉਹ ਬਹਾਲ ਕਰਨਾ ਸਭ ਤੋਂ ਪਹਿਲਾਂ ਏਜੰਡਾ ਹੋਊਗਾ। ਠੀਕ ਹੈ, ਔਰ ਉਸ ਤੋਂ ਬਾਅਦ ਇੱਥੇ ਜਿਹੜਾ ਐਜੂਕੇਸ਼ਨ ਹੈ ਔਰ ਐਜੂਕੇਸ਼ਨ ਦੇ ਉੱਤੇ ਸਟ੍ਰੈਸ ਕਰਨਾ ਜੀ, ਔਰ ਜਿਹੜੀਆਂ ਸਾਡੀਆਂ ਮਾਵਾਂ ਧੀਆਂ ਭੈਣਾਂ ਨੇ ਉਹਨਾਂ ਵਾਸਤੇ ਕੋਈ ਨਾ ਕੋਈ ਰੁਜ਼ਗਾਰ ਜਿਹੜੇ ਸੈਲਫ ਹੈਲਪ ਗਰੁੱਪਸ ਬਣਾ ਕੇ ਉਹਨਾਂ ਦਾ, ਜਿਵੇਂ ਮੈਂ ਇਗਜ਼ਾਮਪਲ ਦੇ ਤੌਰ 'ਤੇ ਕਹਿੰਦਾ ਜੀ, ਬਈ ਕੁਛ ਇੰਡਸਟਰੀ ਹੈ ਜਿਹੜੀ ਵੁਮੈਨ ਨਾਲ ਜੁੜੀ ਹੋਈ ਹੈ, ਬਿਲਕੁਲ ਖਾਸ ਤੌਰ 'ਤੇ ਫੂਡ ਪ੍ਰੋਸੈਸਿੰਗ ਦੀ, ਫੂਡ ਪ੍ਰੋਸੈਸਿੰਗ ਦੀ ਹੋ ਗਈ। ਹੁਣ ਫੂਡ ਪ੍ਰੋਸੈਸਿੰਗ ਦੀ ਤੁਸੀਂ ਗੱਲ ਕੀਤੀ ਜੀ, ਬੀਬਾ ਹਰਸਿਮਰਤ ਜੀ ਜਿਹੜੇ ਮੰਤਰੀ ਰਹੇ ਨੇ, ਠੀਕ ਹੈ ਜੀ, ਉਹਨਾਂ ਨੇ ਇਸ ਪਾਸੇ ਕੋਈ ਲਿਆਂਦੀ ਫੂਡ ਇੰਡਸਟਰੀ? ਕੋਈ ਉਹਨਾਂ ਨੇ ਇੱਕ ਵੀ ਯੂਨਿਟ ਦਿਖਾ ਦੇਣਾ ਇਸ ਹਲਕੇ 'ਚ ਲਾਇਆ ਹੋਵੇ? ਕੋਈ ਨਹੀਂ ਲਾਇਆ, ਬਿਲਕੁਲ, ਔਰ ਲਾ ਸਕਦੇ ਸੀਗੇ, ਕੋਈ ਉਹਨਾਂ ਨੂੰ ਸਮੱਸਿਆ ਹੀ ਨਹੀਂ ਸੀ। ਮੈਨੂੰ ਪਤਾ ਕਿੱਥੇ ਕਿੱਥੇ ਉਹਨਾਂ ਨੇ ਲਵਾਤੇ ਨੇ, ਠੀਕ ਹੈ, ਇੱਥੇ ਵੀ ਲੱਗ ਸਕਦੇ ਸੀਗੇ ਪਰ ਨਹੀਂ ਲਵਾਏ। ਦੱਸ ਦਿਓ ਕਿੱਥੇ ਕਿੱਥੇ ਲਵਾਤੇ ਨੇ ਉਹਨਾਂ ਨੇ? ਲੁਧਿਆਣੇ 'ਚ ਲਵਾਏ ਨੇ ਜੀ, ਉਹਨਾਂ ਨੇ ਇੱਧਰ ਆਪਣਾ ਯੂਪੀ 'ਚ ਤਾਂ ਜਿਹੜੇ ਲੱਗਣੇ ਜੀ ਆਸੇ ਪਾਸੇ, ਪਰ ਜਿੰਨਾ ਵੀ ਉਹਨਾਂ ਨੇ ਫੋਕਸ ਕੀਤਾ ਉਹਨਾਂ ਨੇ ਉਹ ਮਾਲ ਆਪਣਾ ਲੁਧਿਆਣੇ ਅਤੇ ਉੱਧਰ ਜਲੰਧਰ ਵਾਲੇ ਪਾਸੇ ਅਤੇ ਗੁਰਦਾਸਪੁਰ ਵਾਲੇ ਪਾਸੇ ਕੀਤਾ, ਮਾਝਾ ਦੁਆਬਾ ਕੀਤਾ ਉਹਨਾਂ ਨੇ ਉੱਧਰ ਕੀਤਾ। ਸੋ ਜਗਪਾਲ ਜੀ ਕਿਹੜੀਆਂ ਚੀਜ਼ਾਂ ਲੈ ਕੇ ਆਉਣਗੇ ਜੇ ਕੱਲ੍ਹ ਨੂੰ ਫਤਵਾ ਜਗਪਾਲ ਜੀ ਦੇ ਨਾਂ 'ਤੇ? ਮੈਂ ਉਹੀ ਤੁਹਾਨੂੰ ਕਹਿ ਰਿਹਾ ਵੀ ਜਿਹੜੇ ਵੁਮੈਨ ਫੋਕ ਹੈ, ਇਹਨਾਂ ਨੂੰ ਅਸੀਂ ਪਾਪੜ, ਮੈਂ ਤੁਹਾਨੂੰ ਇੱਕ ਇਗਜ਼ਾਮਪਲ ਦਿੰਦਾ ਜੀ, ਜੇ ਪਾਪੜ ਬਣੀਆਂ ਜਿਹੜੀਆਂ ਨੇ ਅੰਮ੍ਰਿਤਸਰ ਦੀਆਂ ਮਸ਼ਹੂਰ ਨੇ, ਬਿਲਕੁਲ, ਉਹ ਕਿੱਥੋਂ ਆਉਂਦੀਆਂ ਨੇ? ਉਹ ਵਿਲੇਜਸ 'ਚ ਬਣਾਉਂਦੇ, ਲੇਡੀਜ਼ ਬਣਾਉਂਦੀਆਂ ਨੇ, ਠੀਕ ਹੈ, ਉਹਨਾਂ ਨੂੰ ਪੈਸੇ ਮਿਲਦੇ ਨੇ। ਆਈ ਮੈਂ ਦੇਖਿਆ ਕਈ ਜਗ੍ਹਾ 'ਤੇ ਨਿਟਿੰਗ ਦਾ ਕੰਮ ਲੋਕ ਕਰਾਉਂਦੇ ਨੇ, ਕਈ ਏਰੀਆ ਕੌਨਸਟੀਚੁਐਂਸੀਜ਼ ਦੇ ਵਿੱਚ ਚੱਲਦਾ ਕਿ ਨਿਟਿੰਗ ਕਰਾ ਕੇ ਉਹਨਾਂ ਨੂੰ ਲੜਕੀਆਂ ਨੂੰ ਜਾਂ ਜਿਹੜੀਆਂ ਮਾਵਾਂ ਨੇ ਭੈਣਾਂ ਨੇ ਉਹ ਕਰਦੀਆਂ ਨੇ, ਗਰੀਬ ਉਹਨਾਂ ਨੂੰ ਪੈਸੇ ਮਿਲਦੇ ਨੇ ਵੀ ਇੰਨੇ ਉਹਨਾਂ ਲੈ ਗਏ ਉਹਨਾਂ ਦੇ ਗਏ ਜੀ, ਅਤੇ ਆਰਟੀ ਕਰਾਫਟਸ ਹੋ ਸਕਦੇ ਨੇ, ਕਈ ਚੀਜ਼ਾਂ ਹੋ ਸਕਦੀਆਂ ਨੇ। ਪਰ ਸੁਣਨ ਵਾਲੇ ਨੂੰ ਇਹ ਲੱਗੂਗਾ ਬਈ ਯਾਰ ਕਿੱਥੇ ਹੋ ਸਕਦਾ,
ਜਿਹਦੇ ਵਿੱਲ ਹੋਵੇ ਸਭ ਕੁਛ ਹੋ ਸਕਦਾ। ਇਹ ਘਰੇਲੂ ਉਦਯੋਗ ਨੇ, ਇਹ ਬੜੇ ਛੋਟੇ ਉਦਯੋਗ ਨੇ ਜਿਹੜੇ ਕਿ ਪੰਜਾਬ ਦੀ ਆਰਥਿਕਤਾ ਨੂੰ ਬਹੁਤ ਜ਼ਿਆਦਾ ਉਭਾਰ ਸਕਦੇ ਨੇ। ਪਰ ਸਾਨੂੰ ਕੀ ਹੈ ਕਿ ਅਸੀਂ ਉਸ ਪਾਸੇ ਸੋਚਦੇ ਨਹੀਂ। ਜੇ ਅਸੀਂ ਇੱਥੋਂ ਦਾ ਹੈਂਡੀਕ੍ਰਾਫਟ ਦਾ ਕੁਛ ਕੀਤਾ ਹੋਵੇ, ਕੋਈ ਦਰੀਆਂ ਬੁਣੀਆਂ ਹੋਣ, ਲੇਡੀਜ਼ ਕੋਈ ਹੋਰ ਕੰਮ ਕੀਤੇ ਹੋਣ, ਉਹ ਚੀਜ਼ਾਂ ਨੂੰ ਕਿੱਥੋਂ ਤੱਕ ਪਹੁੰਚਾ ਸਕਦੇ ਹਾਂ, ਉਹਨਾਂ ਦੀ ਮਾਰਕੀਟਿੰਗ ਹੋ ਸਕਦੀ ਹੈ। ਅਤੇ ਜੇ ਦੂਜੇ ਬ੍ਰੈਂਡਿੰਗ ਹੋ ਸਕਦੀ, ਇਹਨਾਂ ਚੀਜ਼ਾਂ ਦੀ ਕਿਉਂ ਨਹੀਂ ਬ੍ਰੈਂਡਿੰਗ ਹੋ ਸਕਦੀ? ਪਰ ਉਹ ਇੰਡਸਟਰੀ ਨੂੰ ਕ੍ਰੀਏਟ ਕਰਨ ਦੀ ਲੋੜ ਪੈਂਦੀ ਹੈ। ਔਰ ਇਸ ਇਲਾਕੇ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਕੰਮ ਹੈ, ਜਿਹੜਾ ਲੋਕਾਂ ਦਾ ਇੱਕ ਨਾ ਜੀ ਟ੍ਰਾਂਸਫੋਰਮੇਸ਼ਨ ਹੈ, ਸਾਡੇ ਬੱਚੇ ਪੜ੍ਹ ਜਾਂਦੇ ਨੇ ਜੀ, ਕੋਈ 10ਵੀਂ ਕਰ ਜਾਂਦਾ, ਕੋਈ 12ਵੀਂ ਕਰ ਜਾਂਦਾ, ਹੁਣ ਸਰਕਾਰੀ ਨੌਕਰੀਆਂ ਉਹਨੀ ਹੈ ਨਹੀਂ। ਅਤੇ ਕੋਈ ਪਲੇਟਫਾਰਮ ਇਹੋ ਜਿਹਾ ਵੀ ਚਾਹੀਦਾ, ਜਿਹੜਾ ਇੰਟਰਫੇਸ ਇਹੋ ਜਿਹਾ ਚਾਹੀਦਾ, ਜਿਹੜਾ ਉਹਨਾਂ ਨੂੰ ਅੱਗੇ ਪ੍ਰਾਈਵੇਟ ਨੌਕਰੀਜ਼ ਦੇ ਵਿੱਚ ਲਿਜਾ ਸਕੇ, ਘੱਟੋ ਘੱਟ ਹੱਥ ਵਾਲਾ ਕੰਮ, ਉਹ ਸਕਿੱਲ ਸਿਖਾ ਸਕੇ, ਸਕਿੱਲ ਸਿਖਾ ਸਕੇ। ਸਕਿੱਲ ਡਿਵੈਲਪਮੈਂਟ ਸੈਂਟਰਸ ਬਣਾਏ ਨੇ, ਪਰ ਉਹਨਾਂ 'ਚ ਫੈਸਿਲਿਟੀਜ਼ ਹੈਗੀਆਂ ਜਿਹੜੀਆਂ ਹੋਣੀਆਂ ਚਾਹੀਦੀਆਂ, ਬਿਲਕੁਲ। ਪਰ ਸਕਿੱਲ ਹੋ ਗਿਆ ਜਾਂ ਉਹਨਾਂ ਨੂੰ ਕਮ ਸੇ ਕਮ ਕਿਤੇ ਨੌਕਰੀ 'ਚ ਫੈਸਿਲੀਟੇਟ ਕਰਾ ਸਕੇ, ਉਹਨਾਂ ਨੂੰ ਕਿਤੇ ਨਾ ਕਿਤੇ ਇੱਕ ਬਣਾ ਕੇ ਬਈ ਉਹਨਾਂ ਨੂੰ ਰਸਤਾ ਡਾਇਰੈਕਸ਼ਨ ਦਵਾ ਸਕੇ, ਬਈ ਸਮਝਾ ਸਕੇ ਬਈ ਇੱਥੇ ਤੁਹਾਨੂੰ ਇਸ ਲਾਈਨ 'ਚ ਤੁਸੀਂ ਜਾ ਸਕਦੇ ਹੋ, ਇਸ ਲਾਈਨ 'ਚ ਤੁਸੀਂ ਜਾ। ਜੇ ਸਾਡੇ ਪੰਜਾਬੀ ਬੱਚੇ ਗਾਈਡ ਹੋ ਜਾਣ ਸਹੀ, ਜਾਏ ਕਿਤੇ ਵੀ ਹੈ, ਔਰ ਉਹਨਾਂ 'ਚ ਸਿੰਸੇਰਿਟੀ, ਓਨੈਸਟੀ ਅਤੇ ਐਂਟਰਪ੍ਰਾਈਜ਼ਿੰਗ ਸਕਿੱਲਸ ਹੈਗੀਆਂ ਨੇ, ਜੇ ਉਹ ਕੀਤੀਆਂ ਜਾਣ ਤਾਂ ਕਿਤੇ ਦੀ ਕਿਤੇ ਪਹੁੰਚ ਸਕਦੇ ਨੇ। ਸ਼ੁਕਰੀਆ ਜਗਪਾਲ ਜੀ, ਬਹੁਤ ਬਹੁਤ ਧੰਨਵਾਦ ਅਤੇ ਬਹੁਤ ਬਹੁਤ ਸ਼ੁਭਕਾਮਨਾਵਾਂ ਸਾਡੀ ਟੀਮ ਵੱਲੋਂ ਕਿ ਬੜੀ ਕੁੰਡੀਆਂ ਦਾ ਸਿੰਘ ਫਸ ਰਹੇ ਆ ਇੱਥੇ, ਫਸਣਗੇ ਜੀ, ਅਤੇ ਐਤਕੀ ਜਿਹੜੇ ਇਲੈਕਸ਼ਨ ਨੇ ਬੜੇ ਜ਼ਿਆਦਾ ਇੰਟਰਸਟਿੰਗ ਆ, ਬਹੁਤ ਜ਼ਿਆਦਾ, ਬਿਲਕੁਲ ਇੰਟਰਸਟਿੰਗ ਹੋਣਗੇ ਜੀ। ਜੀ ਮੈਨੂੰ ਕੋਈ ਕਹਿਣ ਲੱਗਿਆ ਵੀ ਲੰਬੀ ਤਾਂ ਉਹਨਾਂ ਦਾ ਗੜ ਹੈ, ਮੈਂ ਕਿਹਾ ਹਜੇ ਤੱਕ ਰਜਿਸਟਰੀ ਤਾਂ ਲੰਬੀ ਦੀ ਕਰਾਈ ਨਹੀਂ ਉਹਨਾਂ ਨੇ, ਗੜ ਤਾਂ ਪਤਾ ਲੱਗੂਗਾ ਵੀ ਕਿਹਦਾ ਅਤੇ ਕਿਹਦਾ ਨਹੀਂ। ਬਿਲਕੁਲ, ਸੋ ਇਹ ਪਤਾ ਲੱਗੇਗਾ ਜੀ ਕੌਣ ਬਾਜ਼ੀ ਮਾਰਦਾ ਹੈ, ਅਤੇ ਐਤਕੀ 10 ਮਾਰਚ ਨੂੰ ਖੁਲਾਸੇ ਇਹ ਹੋਣਗੇ ਕਿ ਲੋਕਾਂ ਨੇ ਫਤਵਾ ਕਿਹਦੇ ਨਾਲ ਜਾਰੀ ਕੀਤਾ। ਹੁਣ ਦੇਖਣਾ ਇਹ ਹੈ ਕਿ ਜਿਹੜੇ ਕੁੰਡੀਆਂ ਦੇ ਸਿੰਘ ਫਸੇ ਨੇ ਉਹਦੇ 'ਚੋਂ ਨਿੱਤਰ ਕੇ ਕੌਣ ਸਾਹਮਣੇ ਆਉਂਦਾ। ਮੈਂ ਸਰਖਾਬ, ਆਪਣੇ ਸਹਿਯੋਗੀ ਜੱਸੀ ਦੇ ਨਾਲ, ਰੋਜ਼ਾਨਾ ਸਪੋਕਸਮੈਨ ਹਲਕਾ ਲੰਬੀ।